हाँ जी भी दोस्तों की हाल चाल ने, उम्मीद सारे वधिया होंगे। तो जिवें कि तुहानू पता है कि वेलोसिटी टायर काफ़ी चीज़ों लिए फेमस है। अज भी जिहड़ा साडे कोल बड़ा स्पैशल जिहा कंटेंट आ थोड़ी डिमांड दे उत्ते ही है। तो तुहानू पहलां रमन भाई नाल इंट्रोड्यूस करदे आ क्योंकि बहुत चिर बाद अपडेट दे रहे हैं, तो व्यूवर्स कुछ नवे जुड़ जाते हैं तो उन्होंने नहीं पता होंदा। वैसे तो दसण दी लोड़ नहीं क्योंकि तुसीं फ्रंट थंबनेल ही देख लिया होना। तो रमन भाई की हाल चाल ने? ठीक ठाक हो? तो वैसे तुहानू पता भी फेमस इस चीज़ है कि ट्रेंडिंग चीज़ों लिए भी, तो नाल जिहड़ी गाइडेंस हुंदी आ मेन, ठीक है। तो बाकी असी जिहड़ा सारे ब्लॉग्स करते हैं टोटली इनफॉर्मेशनल हुंदे आ कि तुहानू सारी इनफॉर्मेशन मिल जाए भी की सिस्टम है, की नवा ट्रेंड चल रहा है, की हो रहा है। तो अज भी जिहड़ा साडे कोल मेन ब्लॉग हैगा वो हैगा 26 इंच अलॉयज, है ना, स्पैशल फॉर फॉर्चूनर, है ना। तो जिहड़े कि मेरे सन अज तक किसी किसी ने पाए नहीं। तो दूजे अगले बन्ने आ जांदा स्कॉर्पियो, जिहड़ी कि बहुत ट्रेंडिंग है। स्कॉर्पियो एन, हाँ, मतलब कि नाम जिहड़े ने अजकल स्कॉर्पियो भी बड़ा कुछ आ गया ना, मतलब भी इशू पै जांदा। तो इस करके वो चीज़ रमन भाई फिर अज आप लाइक की खास आप दसन वाले कि क्योंकि मैं मानता वा कि एजेंसी वक्ो वक् एजेंसियां होंदियां, तुसीं एक मेन हब हो क्योंकि थोड़े को सारिया गड्डियां आनियां होंदियां। तो इस टाइम मेरे सामने ज़्यादा हॉट वैसे कमिंग गड्डी कि जी कह सकते महिंद्रा मार्केट में बड़ा रूल कर रही है इस टाइम पर, मोस्ट सेलिंग अगर जो मैं गलत ना होवां तो 70% ऑफ द मार्केट जी है महिंद्रा ने टेक ओवर कर ली है। तो पहले थार ने नहीं सहान दिता, फिर एक्सयूवी 700 आ गई, स्कॉर्पियो क्लासिक वाली आई, इन्हें करी तो दोबारा स्कॉर्पियो एन आ गई। स्कॉर्पियो एन की डिलीवरीज हूँ बहुत ज़्यादा आने लग गई हैं। एक बहुत बड़ा कन्फ्यूजन है, डे इन डे आउट साढ़े को मैसेजेस आते हैं कि हर बंदा कन्फ्यूज है कि करना चाहिए। स्कॉर्पियो बारे असी बहुत इनफॉर्मेशन दी है, थार बारे भी आपां दी है। स्कॉर्पियो एन डिफरेंट क्यों है? क्योंकि यदि पीसीडी डिफरेंट है, यद जो फिटिंग का फिटिंग जितने आप व्हील करना होंगे ये बिल्कुल डिफरेंट पीसीडी आई है। अच्छा। तो ये ज़्यादातर कन्फ्यूजन यह होंगी है कि ओरिजिनल फिटिंग नहीं मिल रही, तो कन्वर्टर पाने सही है नहीं है, एक बहुत बड़ा सवाल है। इन एंड आउट साढ़े को लोग यही पूछते हैं कि भाजी कन्वर्टर सेफ ने नहीं है, आप पहले भी एक्सयूवी 700 बलेरो वगैरह पहले की हुई है, तो दिस इज़ नो डिफरेंस, ये कोई खास डिफरेंस नहीं है। लेकिन हाँ, कुछ चीज़ों का ध्यान रखना हैगा ये, तो असी पूरी इनफॉर्मेशन आज दसांगे। साढ़े को मार्केट के ये चीज़ हाले अवेलेबल नहीं हैगी, बट साढ़े ओरिजिनल फिटिंग भी आ गई है, जिसे कई कस्टमर बड़े ज़्यादा इस चीज़ को लेकर होंगे ने कि यार वी जी असी वी डोंट वॉन्ट एनी यू नो मॉडिफिकेशन इन द कार। हालांकि मॉडिफिकेशन ही बट ठीक है, माइंड सैट है हर एक का। अगला कहता मैंने प्लग एंड प्ले चाहिए, प्लग एंड प्ले भी अवेलेबल है साढ़े को, भी मेरे को दो तीन डिजाइन आ गए हैं, अब वो भी दिखावे। अब बेसिकली असं कंपैरिजन करके दिखावे ओरिजिनल फिटिंग वर्सिज कन्वर्टर फिटिंग। तो ये जो भी सवाल जवाब लोगों ने होंगे ने, चाहे वह साइज़ में लैके चाहे वह टायरों में लैके, ये सारे अब आप क्लीयर करा। अज एक होर वैसे तो यह स्कॉर्पियो एन डेडिकेट करना सी व्लॉग, बट एक बहुत वधिया काम साडे कोल होया है फॉर्चुनर जी 26 इंच पाया है। टिल माई नॉलेज इट इज़ द ओनली वन इन इंडिया। एक बंदे ने कोशिश होर की थी, पर सक्सेसफुल नहीं होया, तो उन्होंने छोटे व्हील्स पाले, जितने तक मेरी नॉलेज है। बाकी व्यूअर्स अजकल बहुत ज्यादा नॉलेज रखते हैं, मैं तो भरा अपनी नॉलेज रख सकता, सो असी अपना अपने कह सकते हैं, असी पहली बार की तो शो कर दिखावे थानू जिदे फिटिंग किदा की गई है, तो कि देखो एंडेवर 26 इंच असी किया, मैं कह सकता आई वॉज द फर्स्ट वन टू डू इट। लेकिन फॉर्चूनर 26 इंच पाना वॉज अ बिग टास्क, सानू दो दिन लगे पाने, दो दिन सानू कटिंग वटिंग भी करनी पई, कटिंग भी करनी पई, लिफ्ट भी करनी पई, टर्निंग फ्रंट बैक सारा कुछ, कुछ मॉडिफिकेशन होर करनी पिया। लिफ्ट की गिड्डी लिफ्ट बहुत सोहनी हुई है, तो मॉन्स्टर्स लुक आया, असं वो दिखावे जो आप फॉर्चूनर एंडेवर च पाया, ब्लैक वाली एंडेवर वो सेम डिजाइन आप पाया, सो वो भी आप दिखावे। तो आई नो इट इज इंटरेस्टिंग पाने नहीं है, पर चलो कोई गल नहीं, थोड़ा फिर भी यह चीज़ दिखाने आप शुरू करते हैं। नवा भी की आया, की चल रहा है, तो कुछ कम चल रहा है। तो आ मेरी गड्डी का अज असी कहते चैकअप भी जरूरी है, डॉक्टर को भी जाना जरूरी है, तो असी वैसे ये 22 इंच पाए थे, तो ये मैं जस्ट अज बैलेंसिंग वगैरह वो करा रहा, वो भी जरूरी है। तो बाकी उधर गड्डी खड़ी आओ, तुम वो भी दिखाने। दोस्तों थोड़ा मैं वुडमा वैबसाइट पर दसना चाहता, ऑटोमोबाइल की स्पेयर पार्ट की कंपनी है, जिद्द कि बहुत वीडी कैटालॉग है, तुम छोटी गड्डी तो लैके वीड्डी गड्डी तक का स्पेयर पार्ट बाय कर सकते हो अपने घर बैठे। जस्ट थोड़ा एप्लीकेशन से जो वैबसाइट से जाकर उन्होंने ऑप्शन खोल लेनी, उसी जी गड्डी का पार्ट चाहते हो अवेलेबल, थोड़ा उत्तर देख लेना भी है कि मॉडल है, की सिस्टम है, थोड़ा कि चाहिए सारा उत्तर शो हो जाएगा, तो ऑर्डर कर सकते हो बड़े ईजी तरीके ना, थोड़े घर या थोड़े गराज से भी यह चीज़ आ सकती है। तो प्राइस कंपैरिजन भी बहुत ज़्यादा मिल जाएंगे क्योंकि इन्होंने को काफ़ी कंपनियों के छोटे छोटे वेंडर्स अवेलेबल ने, तुम उतो बाय कर सकते हो। जो थोड़ा पार्ट पसंद नहीं आता तो इन वापस भी कर सकते हो विदिन 10 डेज, तो थोड़ी प्राइस वगैरह जी पैसे थोड़े अकाउंट वापस भी आ जाएंगे। तो iOS एंड्रॉयड से सारे कितने यह अवेलेबल है, तुम एप्लीकेशन डाउनलोड करके सर्विसिज लै सकते हो, तो बहुत ही वधिया उम्मीद है तुम यहाँ फायदा लोगे सारे। तो एक तुम मेजर चीज़ दसदा है कि जरा मैं भी ध्यान दिता रहना, बट हो जाता रमन भाजी कहते हैं भी डॉक्टर वेख लेंदा चीज़ भी एक गड़बड़ हो रही है। बाई ने दसिया भी अगला टायर जो बैलेंसिंग जरूरी होंगी है, वो अंदरले बनो एक धारी उड रही है सारी सारी,
ਮਤਲਬ ਕਿ ਉਹ ਜਿਹੜੀ ਨਾ ਲਾਈਕ ਚਮਾ ਟਾਇਰ ਖਾਦਾ ਜਾ ਰਿਹਾ ਤੇ ਬਹੁਤ ਕੋਸਟਲੀ ਟਾਇਰ ਹੁੰਦੇ ਆ ਤੇ ਰਮਨ ਭਾਈ ਵੈਸੇ ਇਹ ਕਿੰਨੇ ਚਿਰ ਬਾਅਦ ਰੋਟੇਟ ਜਿਹਾ ਦੀ ਕਰਾਉਣੀ ਚਾਹੀਦੀ ਹੈ ਫਰੈਂਕਲੀ ਸਪੀਕਿੰਗ 2 ਇੰਚ ਹੀ ਅਸੀਂ ਗਾਈਡ ਕਰਦੇ ਹਾਂ ਕਸਟਮਰ ਨੂੰ ਫਰੋਮ 35 to 45 ਮਿੰਟ 3500 to 3500 ਫੜ ਲਓ ਕਿ 3000-4000 ਦਾ ਆਪਾਂ ਟਾਰਗੇਟ ਕਰਾਂਗੇ ਤੇ ਫਿਰ ਤਾਂ ਜਾ ਕੇ ਕਸਟਮਰ 5000 ਤੱਕ ਪਹੁੰਚਦਾ ਹੈ ਪਹੁੰਚ ਜਾਂਦਾ ਬਟ ਹੁਣ ਤੁਹਾਡੀ ਗੱਡੀ ਵੀ ਆਈ ਥਿੰਕ 4000 ਹੀ ਚੱਲੀ ਸੀ ਲੇਕਿਨ ਆਪਾਂ ਰਿਜ਼ਲਟ ਦੇਖ ਲਿਆ ਦੇਖ ਲਿਆ ਅੱਛਾ ਇਹ ਗੱਡੀਆਂ ਵੱਡੀਆਂ ਹੈਗੀਆਂ ਇਹਦੇ 'ਚ ਇਹ ਨਹੀਂ ਹੈ ਕਿ ਗੱਡੀ ਲੈਫਟ ਜਾਂ ਰਾਈਟ ਜਾਊਗੀ ਉਹਨੇ ਟਾਇਰ ਉਡਾਈਆਂ ਨਾ ਗੱਡੀ ਸਿੱਧੀ ਜਾਣੀ ਸਿੱਧੀ ਜਾ ਸੋ ਇਸ ਕਰਕੇ ਕੋਸ਼ਿਸ਼ ਇਹੀ ਹੁੰਦੀ ਹੈ ਕਈ ਕਲਾਇੰਟਸ ਇਹ ਕਹਿੰਦੇ ਯਾਰ ਅਸੀਂ 2 ਇੰਚ ਪਾ ਲਿਆ ਸਾਡੇ ਟਾਇਰ ਘੱਟ ਚੱਲੇ ਨੇ ਵੀਰੇ ਟਾਇਰ ਨਹੀਂ ਘੱਟ ਚੱਲਦੇ ਤੁਸੀਂ ਆਪਾਂ ਮੇਨਟੇਨ ਨਹੀਂ ਕਰਦੇ ਅਮੂਮਨ ਤੌਰ ਤੇ 5000 ਤੇ ਅਲਾਈਨਮੈਂਟ ਬੈਲਸਿੰਗ ਕਰਾਉਂਦੇ ਰਹੋ ਟਾਇਰ ਵਿਲ ਡੈਫੀਨਿਟਲੀ ਡੂ 50000 ਕਿਲੋਮੀਟਰਸ ਜੇ ਆਪਾਂ ਇਗਨੋਰ ਕਰਾਂਗੇ ਉਹੀ 35-25 ਉੱਡ ਜਾਊਗਾ ਉੱਡ ਜਾਊਗਾ ਠੀਕ ਹੈ ਤੇ ਇਸ ਕਰਕੇ ਬਾਈ ਇਹ ਵੀ ਅਸੀਂ ਕਰ ਰਹੇ ਹਾਂ ਜ਼ਰੂਰੀ ਚੀਜ਼ ਹੈ ਤੇ ਇਹ ਕੋਈ ਸਵਿਫਟ ਵੀ ਚੱਲ ਰਹੀ ਆ ਹੋਰ ਤੇ ਇਹ ਪੁਰਾਣੇ ਵਾਲੀ ਸਕਾਰਪੀਓ ਆ ਪਰ ਇਹਨੂੰ ਲੋਗੋ ਨਵਾਂ ਆ ਚੁੱਕਿਆ ਹੈ ਤੁਸੀਂ ਦੇਖ ਸਕਦੇ ਹੋ ਇਹ ਸਕਾਰਪੀਓ ਕਲਾਸਿਕ ਹੈ ਹਾਂ ਇਹ ਕਲਾਸਿਕ ਹੈ ਤੇ ਲਾਈਕ ਇਹ ਕਾਫੀ ਲੋਕ ਇਹ ਵੀ ਲਾਈਕ ਕਰਦੇ ਆ ਇਹ ਵੀ ਕੋਈ ਵੀਰ ਆਪਣਾ ਪਵਾ ਰਿਹਾ ਤੇ ਉਹ ਵੀ ਜਸਟ ਚੈਕਿੰਗ ਹੋ ਰਹੀ ਹੈ ਨਾ ਇਹਨੂੰ ਕੀ ਆਪਾਂ ਸਪੇਸਰ ਨਹੀਂ ਪਾਉਂਦੇ ਨਹੀਂ ਨਹੀਂ ਜੀ ਇਹਦੀ ਫਿਟਿੰਗ ਓਰੀਜਨਲ ਹੀ ਆਉਂਦੀ ਹੈ ਇਹਦੇ 'ਚ ਕੋਈ ਟੈਨਸ਼ਨ ਨਹੀਂ ਹੈ ਇਹਨੂੰ ਟੈਨਸ਼ਨ ਇਹਨੂੰ ਟੈਨਸ਼ਨ ਇਹਨੂੰ ਟੈਨਸ਼ਨ ਆ ਬਈ ਇਹ ਨਵੀਂ ਆ ਗਈ ਜਿਹੜੀ ਐਨ ਹੈ ਠੀਕ ਹੈ ਤੇ ਇਹਨੂੰ ਟੈਨਸ਼ਨ ਹੈਗੀ ਆ ਬਟ ਇਹਦੇ 'ਚ ਗੱਲ ਕੀਤੀ ਜਾਵੇ ਤੇ ਵੈਸੇ ਇਹਦੇ ਤੇ ਆਪਾਂ 20 ਤੱਕ 22 ਤੱਕ ਪਾ ਲੈਂਦੇ ਰਹੇ ਹਾਂ ਵੀ ਹੈਵ ਡਨ 26 ਇੰਚਸ ਵੀ ਕੀਤਾ ਹੈ ਬਟ ਹਾਂ ਕਨਵੀਨੀਅੰਟ ਦੇਖੋ ਕਨਵੀਨੀਅੰਟ 20 ਇੰਚ ਹੀ ਜਾਂਦਾ ਹੈ 20 ਤੋਂ ਉੱਪਰ ਕੋਈ ਵੀ ਗੱਡੀ ਕਰੋਗੇ ਆਪਣੇ ਰੋਡਸ ਤੇ ਗੱਡੀਆਂ ਹੈ ਨਹੀਂ ਆ ਉਹਦੀ ਚੱਲਣ ਵਾਲੀਆਂ ਤੇ 20 ਇੰਚਸ ਯੈਸ ਇਸ ਗੁੱਡ ਇਨਫ ਲੋਕੀ 22 ਕਰ ਲੈਂਦੇ ਨੇ 24 ਕਰ ਲੈਂਦੇ ਨੇ ਉਹ ਚੋਇਸ ਹੈ ਇਹ ਕਿੰਨੇ ਇੰਚ ਪਾ ਰਹੇ ਭਲਾ ਆਪਾਂ 18 ਪਾ ਰਹੇ ਹਾਂ ਇਹ 18 ਪਾ ਰਹੇ 18 ਨਾਲ ਕਿਹੜਾ ਪਾ ਰਹੇ ਹਾਂ ਇਹ 255.18 ਇਹ ਹਾਂ ਭਈ ਆ ਤੁਸੀਂ ਦੇਖ ਸਕਦੇ ਹੋ 255.18 ਹੈ ਇਹ ਤੇ ਬੜਾ ਜੈਨੂਇਨ ਜਿਹਾ ਟਾਇਰ ਆ ਸਿੰਗ ਇਹਨਾਂ ਦੇ ਕੁਝ ਵੀ ਕਰੀ ਤੇ ਇਹ ਪਿਛਲੇ ਬੜਾ ਡਿਜ਼ਾਈਨ ਚੇਂਜ ਆ ਜਸਟ ਹਨਾ ਤੇ ਇਹ ਜਸਟ ਹੋ ਇਹ ਵੀ ਡਿਜ਼ਾਈਨ ਹੀ ਆ ਹਨਾ ਤੇ ਚਲੋ ਇਹਦੇ ਇੱਕ ਡਿਜ਼ਾਈਨਸ ਆ ਗਏ ਤੇ ਹੁਣ ਉਹਨਾਂ ਨੂੰ ਜਿਹੜੀ ਮੇਨ ਮੁੱਦਾ ਆਪਣਾ ਹਨਾ ਇਹ ਜਿਹੜੀ ਇਸ ਟਾਈਮ ਲੇਟੈਸਟ ਤੇ ਹੌਟ ਸੇਲਿੰਗ ਚੱਲ ਰਹੀ ਹੈ ਤੁਹਾਡੇ ਕੋਲੇ ਵੀ ਡਿਮਾਂਡ ਇਹ ਮੈਂ ਦੱਸਿਆ ਤੁਸੀਂ ਵੀ ਚਲੋ ਕਹਿੰਦੇ ਹੁੰਦੇ ਪਾਉਣ ਨੂੰ ਤਾਂ ਹਰੇਕ ਬੰਦਾ ਹੀ ਪਾਈ ਜਾਂਦਾ ਪਰ ਫਿਟਿੰਗ ਜਾਂ ਉਹ ਚੀਜ਼ ਮੇਨ ਮੈਟਰ ਕਰਦੀ ਹੈ ਹਨਾ ਦੇਖੋ ਹਮੇਸ਼ਾ ਮੈਂ ਕਦੀ ਅਸੀਂ ਇਹ ਤਾਂ ਕਰਦੇ ਨਹੀਂ ਵੀਰ ਅਸੀਂ ਇਕੱਲੇ ਕੰਮ ਕਰਨ ਵਾਲੇ ਹੈਗੇ ਆ ਬਟ ਹਾਂ ਮੇਨ ਜਿਹੜਾ ਡਿਫਰੈਂਸ ਸਾਡੇ ਕੋਲ ਹੈਗਾ ਵਾਟ ਵੀ ਆਲਵੇਸ ਡੂ ਇਜ਼ ਕਿ ਪਹਿਲੇ ਇਹਦੀ ਪ੍ਰੋਪਰ ਨੌਲੇਜ ਫਿਟਿੰਗ ਕਿੱਦਾਂ ਹੋਣੀ ਹੈ ਉਹ ਸਾਰਾ ਕੁਝ ਦੇਖਣ ਤੋਂ ਬਾਅਦ ਹੀ ਅਸੀਂ ਇਹਦੇ ਵਿੱਚ ਇਹਨਾਂ ਦਾ ਕੰਮ ਕਰਦੇ ਹੈਗੇ ਆ ਤੇ ਕੋਈ ਵੀ ਕੰਮ ਐਦਾਂ ਦਾ ਨਹੀਂ ਕਰਦਾ ਮੈਂ ਜਲਦੀ 'ਚ ਜਿਹਦੇ ਮੈਨੂੰ ਕਾਹਨੂੰ ਫੀਲ ਹੁੰਦਾ ਹੋਵੇ ਯਾਰ ਕਿ ਮੈਂ ਗਲਤ ਕੰਮ ਕਰ ਲਿਆ ਜਾਂ ਮੇਰਾ ਕਲਾਇੰਟ ਫੋਰ ਦੈਟ ਮੈਟਰ ਹੈ ਕਿ ਉਹ ਪਰੇਸ਼ਾਨ ਹੋਵੇ ਯਾਰ ਮੈਂ ਕੀ ਪੰਗਾ ਲੈ ਲਿਆ ਸੋ ਇਸ ਦੇ ਵਿੱਚ ਵੀ ਆਈ ਥਿੰਕ ਜੋ ਅੱਜ ਸਾਡੇ ਕਲਾਇੰਟ ਹੈਗੇ ਨੇ ਇਹਨਾਂ ਦਾ ਵੀ ਇਹੀ ਅੱਜ ਮੋਟਿਵ ਸੀਗਾ ਕਿ ਡਿਜ਼ਾਈਨ ਹੀ ਆਲਸੋ ਵਾਂਟਡ ਕਿ ਮੈਂ ਓਰੀਜਨਲ ਫਿਟਿੰਗ ਪਾਵਾਂ ਬਟ ਅਨਫੋਰਚੂਨੇਟ ਐਜ਼ ਆਫ ਨਾਓ ਅੱਜ ਤੱਕ ਦੀ ਆਪਾਂ ਜੇ ਗੱਲ ਕਰੀਏ ਦਸੰਬਰ ਤੱਕ ਦੇ ਵੀ ਆਰ ਦਾ ਵੈਰੀ ਫਿਊ ਪੀਪਲ ਇਨ ਇੰਡੀਆ ਜਿਨ੍ਹਾਂ ਕੋਲ ਓਰੀਜਨਲ ਫਿਟਿੰਗ ਆਈ ਹੈ ਉਹ ਰਿਸਕ ਹੁੰਦਾ ਹੈ ਕਿ ਯਾਰ ਗੱਡੀ ਚੱਲੇਗੀ ਨਹੀਂ ਚੱਲੇਗੀ ਪਏਗੇ ਨਹੀਂ ਪੈਣਗੇ ਇਸ ਕਰਕੇ ਫਿਰ ਵੀ ਅਸੀਂ ਕਿਉਂਕਿ ਸਾਡੇ ਕੋਲ ਡਿਮਾਂਡ ਕਾਫੀ ਸੀ ਅਸੀਂ ਓਰੀਜਨਲ ਫਿਟਿੰਗਸ ਮੰਗਾਈਆਂ ਤੇ ਅੱਜ ਬੇਸਿਕਲੀ ਅਸੀਂ ਉਹ ਦਿਖਾਉਣਾ ਹੈ ਕਿ ਓਰੀਜਨਲ ਫਿਟਿੰਗ 'ਚ ਕੁਆਲਿਟੀ ਕੀ ਹੈਗੀ ਹੈ ਜਾਂ ਲੁੱਕ ਕੀ ਆਉਂਦੀ ਹੈ ਤੇ ਕਨਵਰਟਰ ਪਾ ਕੇ ਲੁੱਕ ਕੀ ਆਉਂਦੀ ਹੈ ਠੀਕ ਹੈ ਉਹ ਅਸੀਂ ਦਿਖਾਵਾਂਗੇ ਕਨਵਰਟਰਸ ਜਿਹੜੇ ਨੇ ਬੇਸਿਕਲੀ ਬਾਈ ਤੁਹਾਨੂੰ ਦਿਖਾ ਵੀ ਦਿੰਦਾ ਕਨਵਰਟਰਸ ਕੀ ਨੇ ਕਨਵਰਟਰਸ ਨੇ ਤੇ ਇਹ ਜਿਹੜੇ ਨੇ ਐਕਚੁਅਲ ਵਾਲੇ ਤੇ ਇਹਦੇ 'ਚ ਹੁਣ ਖਾਸ ਕੀ ਹੈ ਕਿ ਇਹਦੇ 'ਚ ਵੀ ਬੜੇ ਤਰ੍ਹਾਂ ਦਾ ਮਟੀਰੀਅਲ ਆਉਂਦਾ ਬਈ ਕਈ ਲੋਕ ਇੱਥੇ ਵੀ ਆਣ ਕੇ ਬਹਿਸਦੇ ਹੋਣਗੇ ਵੀ ਇਹ ਸਸਤੇ ਆ ਜਾਂ ਮਹਿੰਗੇ ਆ ਐਬਸੋਲੂਟਲੀ ਇਹ ਨਾ ਇਹ ਬੜਾ ਵੱਡਾ ਇੱਕ ਪਿੱਛੇ ਅਲੱਗ ਹੀ ਆਰਕ ਜਿਹਨੂੰ ਬਿਜ਼ਨਸ ਦੀ ਕਹਿੰਦੇ ਆਪਾਂ ਆ ਜਾਂਦੀ ਹੈ ਤੇ ਤੈਨੂੰ ਪਤਾ ਕਿ ਅਸੀਂ ਇਹ ਆਪ ਬਣਵਾਉਂਦੇ ਹੈਗੇ ਆ ਸੀਐਨਸੀ ਵੀਡੀਓ ਇੱਕ ਇੱਕ ਚੀਜ਼ ਜਿਹੜੀ ਹੈਗੀ ਸਾਡੀ ਆਪ ਦੀ ਬਣਾਈ ਹੁੰਦੀ ਹੈ ਟ੍ਰਾਇਲ ਐਂਡ ਟੈਸਟ ਕੀਤਾ ਹੁੰਦਾ ਇਹਨਾਂ ਦੀ ਸਟਰੈਂਥ ਟੈਸਟ ਹੁੰਦੀ ਹੈ ਦੀਜ਼ ਆਰ ਦਾ ਓਰੀਜਨਲ ਨਟਸ ਫਰੋਮ ਮਹਿੰਦਰਾ ਇਟਸੈਲਫ ਮਹਿੰਦਰਾ ਦੇ ਜਿਹੜੇ ਓਰੀਜਨਲ ਨਟ ਲੱਗ ਕੇ ਆਉਂਦੇ ਨੇ ਬੋਲਟ ਅਸੀਂ ਉਹ ਵਰਤਦੇ ਹਾਂ ਜਿਹੜਾ ਮਟੀਰੀਅਲ ਹੈ ਦਿਸ ਇਜ਼ ਅ ਵੈਰੀ ਹਾਈ ਐਂਡ ਗ੍ਰੇਡ ਮਟੀਰੀਅਲ ਆਫ ਆਇਰਨ ਲੋਹੇ ਦਾ ਹੁੰਦਾ ਬਹੁਤ ਵਧੀਆ ਕਾਸਟਿੰਗ ਵਾਲਾ ਹੁੰਦਾ ਅਤੇ ਅੱਜ ਕੱਲ੍ਹ ਦੇਖੋ ਕਾਸਟਿੰਗ ਹੈ ਯਾਰ ਹਰ ਟ੍ਰੇਡ ਦੇ ਵਿੱਚ ਲੋਕ ਸਸਤਾ ਕੰਮ ਅਤੇ ਵਧੀਆ ਕੰਮ ਜਾਂ ਮਹਿੰਗਾ ਕੰਮ ਜਿਹਨੂੰ ਆਪਾਂ ਕਹਿੰਦੇ ਹਾਂ ਕਰਨ ਵਾਲੇ ਹੁੰਦੇ ਨੇ ਹੁਣ ਜੇ ਆਪਾਂ ਬੇਸਿਕ ਲਈਏ ਤਾਂ 7-8 ਹਜ਼ਾਰ ਦੇ ਵਧੀਆ ਮਿਲ ਜਾਂਦੇ ਨੇ ਜਿਹਨੂੰ ਆਪਾਂ ਠੀਕ ਕਹਿੰਦੇ ਹਾਂ ਮੈਂ ਨਹੀਂ ਕਿਸੇ ਦੀ ਚੀਜ਼ ਨੂੰ ਮਾੜਾ ਕਹਿੰਦਾ ਬਟ ਯੈਸ ਅਸੀਂ ਆਹ ਚੀਜ਼ ਵੇਚਦੇ ਹਾਂ ਇਹ 10-12 ਹਜ਼ਾਰ 14 ਹਜ਼ਾਰ ਦੀ ਵੇਰੀ ਕਰਦੀ ਹੈ ਇਹਨਾਂ ਦੀ ਵਿੱਥ ਦੇ ਕਿੰਨਾ ਚੌੜਾ ਪਏਗਾ ਹੁਣ ਇਹ ਬਹੁਤ ਮਾਈਨਰ ਹੈ ਇਹ ਬਾਈ ਨੇ ਇਹਨਾਂ ਨੂੰ ਬਹੁਤ ਘੱਟ ਚਾਹੀਦਾ ਸੀਗਾ ਟਾਇਰ ਬਾਹਰ ਆਪਦਾ ਤੇ ਵਾਟ ਵੀ ਹੈਵ ਯੂਜ਼ ਇਜ਼ ਦਾ ਮਿਨੀਮਮ ਇਹਦੇ ਵਿੱਚ ਮੇਰੇ ਕੋਲ ਥੋੜ੍ਹਾ ਜਿਹਾ ਜਿਵੇਂ 1-2 ਇੰਚੀ ਅਮੂਮਨ ਤੌਰ 'ਤੇ ਲੋਕ ਕਹਿੰਦੇ ਨੇ ਇਹ ਉਹ ਕੀਤਾ ਹੈਗਾ ਇਹ ਰਮਨ ਭਾਈ ਥੋੜ੍ਹਾ ਲਾ ਕੇ ਵੀ ਦਿਖਾਈਏ ਆਪਾਂ ਵਿਊਵਰਸ ਨੂੰ ਇੱਕ ਜਸਟ ਮੈਂ ਐਕਚੁਅਲੀ ਇਹੀ ਕੀਤਾ ਹੈਗਾ ਇੱਥੇ ਮੈਂ ਕੀ ਕਰਨਾ ਹੈਗਾ ਵੀਰੇ ਇਹਦੇ 'ਚ ਅਸੀਂ ਪਾਵਾਂਗੇ ਇਹ ਐਕਚੁਅਲ 'ਚ ਆਉਂਦਾ ਹੈ ਨਾ ਇਹਦੇ ਉੱਤੇ ਇੱਥੇ ਲੋਇ ਲੱਗਾ ਹੁੰਦਾ ਨਾਲ ਹਨਾ ਪਰ ਇਹ ਆਪਾਂ ਤਾਂ ਲਾਇਆ ਵੀ ਟਾਇਰ ਬਾਹਰ ਕੱਢਣਾ ਪਿਆ ਜਾਂ ਉਹ ਟਾਇਰ ਦਾ ਫਿਟਿੰਗ ਨਹੀਂ ਆਉਂਦੀ ਆਪਾਂ ਇਹ ਕੀ ਕਰਨਾ ਵੀਰੇ ਬੜਾ ਸਿੰਪਲ ਜਿਹਾ ਪ੍ਰੋਸੀਜਰ ਹੈ ਇਟਸ ਪਲੱਗ ਐਂਡ ਪਲੇ ਜ਼ਿਆਦਾਤਰ ਲੋਕਾਂ ਨੂੰ ਇਹ ਕਨਫਿਊਜ਼ਨ ਹੁੰਦੀ ਹੈ ਕਿ ਯਾਰ ਕਨਵਰਟਰ ਹੈ ਕੁਝ ਮੰਗਾ ਹੋ ਜਾਊਗਾ ਆਹ ਕੰਪਨੀ ਦੀ ਓਰੀਜਨਲ ਹੱਬ ਹੈ ਇਹਨੂੰ ਤੁਸੀਂ ਡੰਮੀ ਹੱਬ ਮੰਨ ਲਓ ਠੀਕ ਹੈ ਤੇ ਆਪਾਂ ਲਾਤੀ ਅੱਛਾ ਜਸਟ ਮੈਂ ਕੋਈ ਜੁਗਾੜ ਕੀਤਾ ਕੁਝ ਨਹੀਂ ਜੁਗਾੜ ਕੀਤਾ ਨਾ
ਇੱਥੇ ਮੈਂ ਫਿੱਟ ਕਰਤਾ ਹੈ। ਬਾਕੀ ਹੁਣ ਜਿਹੜੀ ਮੇਨ ਮੁੱਦਾ ਬਈ ਤੁਹਾਡੇ ਦਿਮਾਗ 'ਚ ਕੁਐਸਚਨ ਹੋਊਗਾ ਇੱਕ, ਇੱਥੇ ਮੈਨੂੰ ਵੀ ਪਤਾ ਹੁਣ ਇਹ ਜ਼ਰੂਰਤ ਕਿਉਂ ਪਈ ਵੈਸੇ? ਕਿਉਂਕਿ ਇਹਦੀ ਜਿਹੜੀ ਕੰਪਨੀ ਨੇ ਪੀਸੀਡੀ ਦਿੱਤੀ ਹੈ ਨਾ ਦਿਆ ਵੀਰੇ, ਉਹ ਦਿੱਤੀ 135 5 ਵੋਲਟ। ਠੀਕ ਹੈ ਜੀ। ਐਕਸਯੂਵੀ 500 ਆਈ ਸੀਗੀ ਆਪਣੀ ਨਵੀਂ। ਠੀਕ ਹੈ। ਪਹਿਲੇ ਉਹਦੀ ਵੀ ਇਹ ਪੀਸੀਡੀ ਸੀਗੀ, ਬਟ ਇਹੋ ਜਿਹੀ ਪੀਸੀਡੀ ਦੀ ਗੱਡੀਆਂ ਆਉਂਦੀ ਨਹੀਂ ਹੈ। ਇਹ ਲੋਏ ਅੰਦਰ ਨਾਲ ਲੱਗਦਾ। ਨਹੀਂ ਨਹੀਂ ਨਹੀਂ, ਗੱਡੀ ਦੀ ਪੀਸੀਡੀ ਨਹੀਂ ਆਉਂਦੀ, ਮਤਲਬ ਜਿਹੜੀ ਪੀਸੀਡੀ ਇਸ ਵਿੱਚ ਸੈਂਟਰਡ ਆਇਆ ਜਿਹੜੇ ਗੱਡੀ ਨੂੰ ਲਾਟਾਂ ਨੂੰ ਮੈਚ ਕਰਨਾ ਜਿਹਨੂੰ ਆਪਾਂ ਕਹਿੰਦੇ ਆ, ਉਹ ਫਿਟਿੰਗ ਹਾਲੇ ਤੱਕ ਕਿਉਂਕਿ ਇਹ ਇਕੱਲੀ ਗੱਡੀ ਆਈ ਹੈ, ਤੇ ਜਿਹੜੇ ਅਲੋਏ ਵੀਲਸ ਮੈਨੂਫੈਕਚਰਰਸ ਨੇ ਉਹ ਇਹੋ ਜਿਹੀ ਗੱਡੀਆਂ ਵਾਸਤੇ ਅਲੋਏ ਜ਼ਿਆਦਾ ਬਣਾ ਕੇ ਰਾਜ਼ੀ ਨਹੀਂ ਯਾਰ, ਆਪਾਂ ਕਹੀਏ ਇੰਪੋਰਟਰ ਬਣਾ ਕੇ ਮੰਗਵਾ ਕੇ ਰਾਜ਼ੀ ਤੇ ਕੰਪਨੀ ਜ਼ਿਆਦਾਤਰ ਇਹੀ ਸੋਚਦੇ ਆ ਜਿਹੜੀ ਗੱਡੀ ਵਿਕਦੀ ਹੈ ਉਹੀ ਮੰਗਾਈ ਤੇ ਇਸੇ ਕਰਕੇ ਅਸੀਂ ਸਿੰਸ ਵੀ ਆਰ ਡੀਲਿੰਗ ਵਿਦ ਆਰਪੀਐਮ ਫਰਮ ਲਾਸਟ 20 ਈਅਰਸ ਤੇ ਉਹਦੇ ਕਰਕੇ ਇੱਕ ਚਲੋ ਸਪੋਰਟਿਵ ਹੋ ਜਾਂਦਾ ਤੇ ਉਹ ਸਾਡੀ ਉਹਨਾਂ ਨੇ ਮੰਨੀ ਤੇ 2-4 ਡਿਜ਼ਾਈਨ ਸਾਨੂੰ ਕੱਢ ਕੇ ਦੇਤੇ ਤੇ ਉਹਦੇ 'ਚ ਵੀ ਇੱਕ ਆਫ ਰੋਡ ਹੈ, ਇੱਕ ਸਟ੍ਰੇਟ ਵੀਲ ਹੈ, 2 ਡਿਜ਼ਾਈਨ ਆਪਾਂ ਇਹਦੇ 'ਚ ਲਾ ਕੇ ਦਿਖਾਵਾਂਗੇ ਪਲੱਸ ਇੱਕ ਲਾ ਕੇ ਦਿਖਾਵਾਂਗੇ ਜਿਹੜਾ ਕਨਵਰਟਰ ਦੇ ਨਾਲ ਲੱਗੇ ਕਨਵਰਟਰ ਲੱਗੇ ਤੇ ਉਸ ਤੋਂ ਬਾਅਦ ਲੋਕਾਂ ਨੂੰ ਬਹੁਤ ਵਧੀਆ ਆਈਡੀਆ ਹੋ ਜਾਏਗਾ ਕਿ ਕਿੱਦਾਂ ਕਨਵਰਟਰ ਪਾ ਕੇ ਕੀ ਨੁਕਸਾਨ ਹੈ ਜਾਂ ਨਹੀਂ ਹੈ, ਉਹ ਬੜਾ ਕਲੀਅਰ ਹੋ ਜਾਏਗਾ ਤੇ ਉਹ ਕਲੀਅਰ ਹੋਣਾ ਬੜਾ ਜ਼ਰੂਰੀ ਹੋ ਜਾਏ। ਠੀਕ, ਤੇ ਚਲੋ ਬਾਈ ਤੁਹਾਨੂੰ ਉਹ ਵੀ ਚੀਜ਼ ਦਿਖਾਉਂਦੇ ਆ। ਬਾਕੀ ਇਹ ਗੱਡੀ ਤੁਸੀਂ ਬ੍ਰਾਂਡ ਨਿਊ ਆ ਜੇ ਬਲਕਲੀ, ਕਿਉਂਕਿ ਪੰਜਾਬੀਆਂ ਦੇ ਅੱਜ ਕੱਲ ਹਰੇਕ ਬੰਦੇ ਨੂੰ ਸ਼ੌਂਕ ਇੰਨਾ ਕੁ ਹੋ ਗਿਆ ਵੀ ਲੋਏ ਵੀਲਸ ਤੋਂ ਬਿਨਾ ਸਮਝਦੇ ਆ ਵੀ ਗੱਡੀ ਕਿਸੇ ਕੰਮ ਦੀ ਨਹੀਂ। ਦੇਖੋ ਵੀਰ ਜੀ, ਗੱਲ ਤੇ ਵਿਆਹ ਤੇ ਤੁਸੀਂ ਸੂਟ ਪਾਇਆ ਸੀ, ਥੱਲੇ ਜੁੱਤੀ ਪਾਈ ਸੀ, ਸਪੋਰਟਸ ਸ਼ੂਜ਼ ਹੁੰਦਾ ਪਾਈ ਸੀ, ਇਹ ਤੇ ਗੱਲ ਹੈ, ਇਹ ਸ਼ੂਜ਼ ਹੈ ਗੱਡੀਆਂ ਦੇ, ਆਈ ਥਿੰਕ ਉਹਨੂੰ ਮੈਚ ਕਰਾਣੇ ਬਹੁਤ ਜ਼ਰੂਰੀ ਹੈ, ਜ਼ਰੂਰੀ ਹੈਗੇ ਆ, ਇਸ ਕਰਕੇ ਇਹ ਚੀਜ਼ ਹੁੰਦੀ ਹੈ। ਬਾਕੀ ਇਹਨਾਂ ਨੂੰ ਅੰਦਰ ਜਿਹੜੀ ਤੁਸੀਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਕੀ ਲੁੱਕ 'ਚ ਹੈਗੀ ਹੈ, ਬਾਕੀ ਚਲੋ ਉਹ ਆਪਾਂ ਉੱਤੇ ਨਹੀਂ ਗੱਲ ਕਰਦੇ, ਬਿਲਕੁਲ ਸਾਫ਼ ਹੈ ਤੇ ਇਹ ਸਾਰੀ ਇਹਦੀ ਗੱਡੀ ਲੁੱਕ ਹੈਗੀ ਹੈ ਤੇ ਤੁਹਾਨੂੰ ਦਿਖਾਉਂਦੇ ਇਹਨੂੰ ਲਾ ਕੇ ਹੁਣ ਕਿਹੜੇ ਕਿਹੜੇ ਲੱਗਦੇ। ਮਾਡਲ ਹੈਗਾ 4x4 ਟੌਪ। ਅੱਛਾ, 4x4 ਟੌਪ ਹੈ। ਹਾਂ, ਤੇ ਇਹਦੇ ਵਿੱਚ ਉਹ ਹੈਗਾ ਸਨਰੂਫ ਵਾਲਾ। ਅੱਛਾ, ਸਨਰੂਫ ਵਾਲਾ। ਯਾਰ ਇਹ ਵੀ ਹੁਣ ਵੇਖ ਰਿਹਾ ਮਹਿੰਦਰਾ ਕਿੰਨੀ ਅਪਗ੍ਰੇਡਡ ਹੋ ਗਈ, ਸਨਰੂਫ ਤੱਕ ਇਹਦੇ 'ਚ ਦੇਣ ਲੱਗ ਗਈ ਤੇ ਗੱਡੀ ਇਹਦੀ ਡਿਮਾਂਡ ਬਹੁਤ ਜ਼ਿਆਦਾ ਹੈ ਤੇ ਮਤਲਬ ਚਲੋ ਬਾਕੀ ਪਿਆਰ ਹੁੰਦਾ ਤੁਹਾਡੇ ਸਾਰਿਆਂ, ਤੁਸੀਂ ਕਿਸੇ ਚੀਜ਼ ਨੂੰ ਵੀ ਫੇਮਸ ਕਰ ਦਿੰਦੇ ਹੋ ਤੇ ਇਹ ਚੀਜ਼ ਹੈਗੀ ਤੇ ਮਤਲਬ ਇਹ ਟੌਪ ਮਾਡਲ ਹੈ ਬਾਈ ਤੇ ਇਸ ਕਰਕੇ ਇਹ ਹੈ ਆਟੋ ਨਾਲੇ, ਹੈ ਨਾ? ਹਾਂਜੀ ਹਾਂਜੀ, ਆਟੋ ਦੇ ਨਾਲ ਹੈ। ਇਹ ਸੁਖਮਨ ਭਾਈ ਇਹ ਸਾਡੇ ਯੂਨੀਵਰਸਿਟੀ ਲੁਧਿਆਣਾ ਪੜ੍ਹਦੇ ਨੇ। ਅੱਛਾ, ਤੇ ਇਹਨਾਂ ਦੀ ਗੱਡੀ ਹੈ। ਅੱਛਾ, ਕਾਫੀ ਸਾਨੂੰ ਲੱਗਿਆ ਮੁਸ਼ਕਿਲ ਹੋਇਆ ਇਹਨੂੰ ਸਿਲੈਕਟ ਡਾਊਨ ਕਰਨਾ, ਬਟ ਫਾਈਨਲੀ ਵੀ ਇਹ ਸਿਲੈਕਟ ਡਾਊਨ। ਅਸੀਂ ਤਾਂ ਯੂਨੀਵਰਸਿਟੀ ਤੋਂ ਆਏ ਸੀਗੇ, ਚਲੋ ਆਪਾਂ ਘੰਟੇ ਨਵੇੜ ਦਾਂਗੇ, ਬਾਹਰ ਬਾਹਲੇ ਨਿਕਲਦੇ ਸੀਗੇ, 2-3 ਘੰਟੇ ਲੱਗੇ, ਫਿਰ 4-5-6 ਸ਼ਾਮ ਤੱਕ ਬਾਈ ਨੇ ਇੰਨੀ ਕੁ ਮਦਦ ਕੀਤੀ, ਬਾਕੀ ਸਾਨੂੰ ਐਂਡ ਤੇ ਤਸੱਲੀ ਕਰਾਤੀ। ਹੁਣ ਯੂਨੀਵਰਸਿਟੀ ਚ ਕਹਿੰਦੇ ਆ ਕਿ ਹਾਂ ਬਾਈ ਗੱਡੀ ਦੇ ਲੋਏ ਸੋਹਣੇ ਲੱਗ ਰਹੇ ਆ, ਸੋਹਣੇ ਲੱਗ ਰਹੇ ਨੇ, ਬਾਹਰ ਬਹੁਤ ਨਿਕਲਦੇ ਜਿਹੜਾ ਅਸਲੀ, ਉਹੀ ਗੱਲ ਕਰ ਰਹੇ ਅਸੀਂ, ਤਾਂ ਹੀ ਉਹ ਗੱਲ ਕੀਤੀ ਹੈ। ਇਹ ਹੁਣ ਸਿੰਪਲ ਲਾਇਆ ਅਸੀਂ, ਇਹਦੇ ਨਾਲ ਕਨਵਰਟਰ ਨਹੀਂ ਲੱਗਿਆ, ਇਹਦੇ ਨਾਲ ਕਨਵਰਟਰ ਨਹੀਂ ਲੱਗਾ, ਦਿਸ ਇਜ਼ ਦਾ ਓਰੀਜਨਲ ਫਿਟਿੰਗ ਫਰੋਮ ਦਾ ਕੰਪਨੀ। ਇਹ ਬੇਸਿਕ 5 ਸਪੋਕ ਵੀਲ ਹੈ। ਇਹਦੇ 'ਚ ਵੀ ਦੇਖੋ ਹਰ ਕਲਾਇੰਟ ਦਾ ਨਾ ਆਪਣਾ ਇੱਕ ਟੇਸਟ ਹੈ, ਕੋਈ ਕਲਾਇੰਟ ਸਾਨੂੰ ਕਹਿੰਦੇ ਨੇ ਜਿਵੇਂ ਬਾਈ ਕਹਿੰਦਾ ਯਾਰ ਮੈਨੂੰ ਇਹਦੇ ਫਾਦਰ ਸਾਹਿਬ ਥੋੜ੍ਹੇ ਸੀਗੇ ਕਿ ਯਾਰ ਆਪਾਂ ਬਾਹਰ ਨਹੀਂ ਕਰਨੀ, ਹੀ ਵਾਂਟਡ ਕਿ ਯਾਰ ਇਹਨੂੰ ਮੈਨੂੰ ਅੰਦਰ ਚਾਹੀਦਾ। ਜਦ ਆਪਾਂ ਪਿੱਛੋਂ ਦੇਖ ਕੇ ਤੁਸੀਂ ਦਿਖਾਓ ਇਹ ਬਿਲਕੁਲ 0 ਲੈਵਲ 'ਤੇ 0 ਹੀ ਆ। ਹਾਂ, ਜਮਾ ਹੀ ਠੀਕ ਹੈ ਨਾ। ਹੁਣ ਇਹਦੇ ਵਿੱਚ ਹੀ ਕਈ ਕਸਟਮਰ ਇਹ ਵੀ ਕਹਿੰਦੇ ਨੇ ਕਿ ਸਾਨੂੰ ਚਾਹੀਦੀ ਓਰੀਜਨਲ ਫਿਟਿੰਗ ਹੈ ਲੇਕਿਨ ਚਾਹੀਦਾ ਟਾਇਰ ਥੋੜ੍ਹਾ ਜਿਹਾ ਬਾਹਰ ਹੈ, ਤੇ ਮੈਂ ਉਹ ਵੀ ਸਿਸਟਮ ਮੰਗਾਇਆ ਹੋਇਆ ਤੇ ਉਹ ਵੀ ਡਿਜ਼ਾਈਨ ਆਪਾਂ ਲਾ ਕੇ ਦਿਖਾ ਵੀ ਲਾਇਆ। ਠੀਕ ਹੈ, ਇਸ ਕਰਕੇ ਬਾਈ ਇਹ ਵੀ ਚੀਜ਼ ਆ ਗਈ। ਬਾਕੀ ਇਹਦੇ ਵਿੱਚ ਆਲਮੋਸਟ ਤੁਸੀਂ ਦੇਖ ਸਕਦੇ ਹੋ ਆਹ ਟਾਇਰ ਪਾਇਆ ਹੋਇਆ 275-45-20 ਹੈ, ਇਹ 20 ਇੰਚ ਲੋਏ ਆ ਪਰ ਲੱਗਣ ਨਹੀਂ ਡਿਆ ਵੀ ਇਹ 20 ਇੰਚ ਆ ਵੈਸੇ, ਕਿਉਂਕਿ 18 ਹੀ ਲੱਗਣ ਡਿਆ। ਇਹਨੂੰ ਵੈਸੇ ਆਪਾਂ ਵੱਡੇ ਤੋਂ ਵੱਡਾ ਕਿੰਨਾ ਕੁ ਪੈ ਸਕਦਾ? ਫਿਲਹਾਲ ਮੈਂ 22 ਇੰਚ ਤੱਕ ਟਰਾਈ ਕੀਤਾ ਹੈ, 22 ਇੰਚ ਦੇ ਵਿੱਚ ਐਡਜਸਟਮੈਂਟ ਜ਼ਿਆਦਾ ਕਰਨੀ ਪੈਂਦੀ ਹੈ। 24 ਤੋਂ ਚਲੋ ਆਪਾਂ ਨਹੀਂ ਗੱਲ ਕਰਾਂਗੇ, ਨਾ ਇਸ ਗੱਡੀ ਨੂੰ ਜਰਨ ਵਾਲੇ ਹੈਗੇ ਨੇ ਉਹ। 22 ਇੰਚਸ ਦੇ ਵਿੱਚ ਆਲਟਰੇਸ਼ਨ ਮੋਡੀਫਿਕੇਸ਼ਨ ਜਾਂ ਕਟਿੰਗ ਜ਼ਿਆਦਾ ਆਉਂਦੀ ਹੈ, 20 ਦੇ ਵਿੱਚ ਮਾੜੀ ਮੋਟੀ ਕਰਨੀ ਪੈਂਦੀ ਪਰ ਕਹਿੰਦੀ ਪੈਂਦੀ ਹੈ, ਮੇਕ ਨੋ ਮਿਸਟੇਕ 0-0 ਨਹੀਂ ਹੋ ਪਾਏਗਾ। ਠੀਕ ਹੈ, ਇਹਦੇ 'ਚ ਅਸੀਂ ਹੁਣ ਇਹ ਸੈਂਪਲ ਸਿਲੈਕਟ ਕੀਤਾ ਜੋ ਇਹਨਾਂ ਦਾ ਚੋਇਸ ਸੀਗਾ, ਪਲੱਸ ਟਾਇਰ ਦਾ ਸਾਈਜ਼ ਅਸੀਂ ਰੱਖਿਆ 275-50-20 Continental, ਅਤੇ ਤੁਸੀਂ ਦੇਖ ਸਕਦੇ ਹੋ ਇਹ ਵੀ ਕੋਈ ਬਹੁਤਾ ਬਾਹਰ ਨਹੀਂ ਆਇਆ, ਬਟ ਯੈਸ ਹਾਲਾਂਕਿ ਕਨਵਰਟਰ ਲੱਗਾ ਬਟ ਫਿਰ ਵੀ ਟਾਇਰ ਬਾਹਰ ਨਹੀਂ ਆਇਆ ਹੈਗਾ। ਅੱਛਾ, ਹਾਂ ਇਹਨੂੰ ਕਨਵਰਟਰ ਲੱਗਿਆ ਹੋਇਆ ਨਾ? ਹਾਂਜੀ ਹਾਂਜੀ, ਇਹ ਤੁਸੀਂ ਦੇਖ ਸਕਦੇ ਹੋ ਬਾਈ ਵੀ ਹੁਣ ਤੁਸੀਂ ਖੁਦ ਵੀ ਇਹ ਚੀਜ਼ ਫੀਲ ਕਰ ਸਕਦੇ ਹੋ ਵੀ ਕਿਹੜਾ ਜ਼ਿਆਦਾ ਸੋਹਣਾ ਲੱਗਣ ਡਿਆ ਅਤੇ ਕਿਹਦੇ ਨਾਲ ਗੱਡੀ ਦੀ ਲੁੱਕ ਥੋੜ੍ਹੀ ਵਧੀਆ ਆਉਣ ਡਈ ਹੈ, ਅਤੇ ਇਹਦੇ ਨਾਲ ਥੋੜ੍ਹਾ ਜਿਹਾ ਟਾਇਰ ਬਾਹਰ ਹੈ ਅਤੇ ਉਹ ਜਮਾਂ ਹੀ ਅੰਦਰ ਰਹਿ ਜਾਂਦਾ, ਅਤੇ ਉਹ ਮੈਨੂੰ ਉਹ 20 ਹੈ, ਇਹ ਵੀ 20 ਹੈ। ਮੈਂ ਤੁਹਾਨੂੰ ਕੀ ਦੱਸਿਆ, ਇਹਦੇ ਸ਼ੌਕਿੰਗ ਜਿਹਾ ਨਹੀਂ ਲੱਗਣੇ ਵੈਸੇ ਕਿ ਇਹ 20 ਵੱਡਾ ਲੱਗਣ ਡਿਆ ਅਤੇ ਉਹ 20 ਛੋਟਾ ਲੱਗਣ। ਸਾਰਾ ਟਾਇਰ ਦਾ ਕੰਬੀਨੇਸ਼ਨ ਹੈ, ਟਾਇਰ ਦਾ 275-50-20 ਕਰਕੇ ਅਸੀਂ ਥੋੜ੍ਹਾ ਜਿਹਾ ਉਹਨੂੰ ਬਲਕੀ ਕਰਤਾ, ਬਲਕੀ ਕਰਨ ਦੇ ਨਾਲ ਕੀ ਹੈ ਬੇਸਿਕਲੀ ਟਾਇਰ ਦੀ ਹਾਈਟ ਵੱਧ ਗਈ, ਜੇ ਹਾਈਟ ਵੱਧ ਗਈ ਤਾਂ ਉਹਨੇ ਬਾਡੀ ਟੂ ਟਾਇਰ ਰੇਸ਼ੋ ਆਪਣੇ ਆਪ ਕਵਰ ਕਰ ਲਿਆ, ਇਸ ਕਰਕੇ ਆਪਾਂ ਨੂੰ ਇਹ ਵੱਡਾ ਲੱਗ ਰਿਹਾ ਅਤੇ ਛੋਟਾ ਲੱਗ ਰਿਹਾ, ਹਾਲਾਂਕਿ ਦੋਨੋਂ 20 ਇੰਚ ਹੀ ਹੈ। ਦੋਨੋਂ 20 ਇੰਚ ਬਾਈ, ਤੁਸੀਂ ਦੇਖ ਵੀ ਸਕਦੇ ਹੋ, ਫਿਰ ਤੁਸੀਂ ਕਹਿਣਾ ਕਿ ਇੱਥੇ ਤੁਹਾਨੂੰ ਨੰਬਰ ਦਿਖਾ ਦਿੰਦਾ ਇਹਦਾ ਮੈਂ,
ਇਹਦੇ ਨਾਲੋਂ ਇਹ ਥੋੜੀ ਗੱਡੀ ਛੋਟੀ ਲੁੱਕ ਚ ਸੀ ਹਨਾ, ਇਹ ਥੋੜੀ ਫੋਰਚੂਨਰ ਟਾਈਪ ਹੈਵੀ ਕਰਦੀ ਭਾਜੀ। ਪ੍ਰਾਈਸ ਦਾ ਵੀ ਤਾਂ ਦੇਖੋ ਉਨੀ ਫਰਕ ਹੈ, ਇਹ 17-18 ਲੱਖ ਦਾ ਟਾਪ ਮਾਡਲ, 30 ਲੱਖ ਦਾ ਸੁਮਨ ਨੇ 30 ਲੱਖ ਦਾ ਸੀ, ਇਹ 26 ਲੱਖ ਹੋਂ ਥੋੜਾ। ਅੱਛਾ ਆ ਜਿਹੜੀ ਇਹ ਕਿੰਨੇ ਦੀ ਆ ਵਾਲਾ, ਇਸ ਤੋਂ 4x4 ਉਹ ਮਿਲਾ 28 ਕਿਤੇ ਜਾ ਵੜਦੀ ਹੈ, 28 ਲੱਖ ਦਾ, ਇਹ 17 ਦਾ ਭਾਈ 10 ਲੱਖ ਦਾ ਫਰਕ ਹੈ, ਸਿੱਧਾ ਫਰਕ ਪੈ ਗਿਆ। ਇਸ ਕਰਕੇ ਚਲੋ ਫਿਰ ਹੁਣ ਉਹਨਾਂ ਨੇ ਇਹਨਾਂ ਮਸਕੂਲਰ ਤਾਂ ਦੇਣਾ ਹੀ ਸੀ, ਦੇਣਾ ਸੀ, ਇਸ ਕਰਕੇ ਭਾਈ ਇਹ ਫਰਕ ਆ ਗਿਆ। ਬਾਕੀ ਇਹਨਾਂ ਕੋਲ ਇਹਦੇ ਡਿਜ਼ਾਈਨਸ ਜਾਂ ਹੋਰ ਕੁਝ ਵੀ ਫਰਕ ਹੈਗਾ, ਜਸਟ ਹੁਣ ਵਿੱਚ ਅਸੀਂ ਇਹ ਕਲੀਅਰ ਕੀਤਾ ਕਿ ਸਪੇਸਸ ਨਾਲ ਕਿੱਦਾਂ ਤੇ ਵਿਦਆਊਟ। ਹੁਣ ਉਹ ਸਪੇਸਰ ਦੇ ਨਾਲ ਮਾੜਾ ਹੈ ਬਾਹਰ ਆਇਆ, ਹੁਣ ਆਪਾਂ ਵਿਦਆਊਟ ਸਪੇਸਰ ਓਰੀਜਨਲ ਫਿਟਿੰਗ ਇੱਕ ਹੋਰ ਡਿਜ਼ਾਈਨ ਦਿਖਾਵਾਂਗੇ ਜਿਹਦੇ ਚ ਟਾਇਰ ਫਿਰ ਵੀ ਬਾਹਰ ਆਏਗਾ। ਅੱਛਾ ਠੀਕ ਹੈ, ਹੁਣ ਉਹ ਆਪਾਂ ਸੈਂਪਲ ਲਾ ਕੇ ਦੇਖਦੇ ਹਾਂ। ਦੇਖਦੇ ਹਾਂ Hey, you come back, I wanna give you a chance. Love me like you used to, so we can learn again. ਇੱਕ ਚੀਜ਼ ਮੈਂ ਨੋਟ ਕਰ ਰਿਹਾ ਵੈਸੇ, ਚਲੋ ਮੈਂ ਤਾਂ ਇਸ ਰੈਂਡਮ ਸ਼ਾਟ ਲੈ ਰਿਹਾ ਸੀ, ਟਾਇਰ ਨਾਲ ਨਹੀਂ ਲੱਗਦਾ ਵੈਸੇ, ਇਹਦਾ ਕੀ ਹੱਲ ਕੀਤਾ? ਵੈਸੇ ਲੱਗਦਾ ਹੋਣਾ ਮੇਰੇ ਹਿਸਾਬ ਨਾਲ, ਇਹ ਕਿਵੇਂ ਕੀਤੀ? ਇਹ ਤਾਂ ਪੁੱਛੋ ਕੀ ਕੀਤਾ, ਬਹੁਤ ਕੁਝ ਕੀਤਾ। 2 ਦਿਨ ਆਲਮੋਸਟ ਆਫਟਰ ਮੋਡੀਫਿਕੇਸ਼ਨ ਆਫ 48 ਆਵਰਸ ਇਹ ਗੱਡੀ ਰੈਡੀ ਹੋਈ ਹੈ। ਪਰ ਫਿਰ ਵੀ ਆਈ ਐਮ ਸ਼ੌਕਡ ਕਿ ਇਹ ਚੀਜ਼ ਤੁਸੀਂ ਕੀਤੀ ਹੈ, ਮੈਨੂੰ ਲੱਗਦਾ ਕਿਉਂਕਿ ਅਸੀਂ ਵੀ ਜਦੋਂ ਬਾਈ ਪਾਉਂਦੇ ਸੀ ਤੇ ਮੈਂ ਉਹ ਵੀ ਹੱਕ 'ਚ ਨਹੀਂ ਸੀ ਉਦੋਂ, ਪਰ ਠੀਕ ਆ ਸੋਹਣਾ ਲੱਗਿਆ ਮੈਨੂੰ ਅਸੀਂ ਪਾ ਲਿਆ ਹਨਾ। ਤੇ ਪਰ ਇਹ ਲਾਈਕ ਮੈਂ ਹੁਣ ਇਹੋ ਚੀਜ਼ ਵੇਖਣ ਡਿਆ ਸੀ ਵੀ ਇੱਥੋਂ ਜੋ ਟਾਇਰ ਕੱਟ ਕਰੀਦਾ ਤੇ ਉੱਥੇ ਨਾਲ ਚਲਾਉਣਾ ਚਾਹੀਦਾ, ਠੀਕ ਹੈ, ਜਾਂ ਅਗਲੇ ਬੰਨੇ ਵੀ ਜਾਣਾ ਚਾਹੀਦਾ। ਚਲੋ ਇੱਥੋਂ ਤਾਂ ਆਪਾਂ ਸਮਝ ਲਿਆ ਕਿ ਆਹ ਚੀਜ਼ ਆਪਾਂ ਥੋੜ੍ਹੀ ਕਟਿੰਗ ਕਰਤੀ, ਬੰਦੇ ਨੇ ਦਿਲ ਕੱਢਿਆ ਵੀ ਇੰਨੀ ਮਹਿੰਗੀ ਗੱਡੀ ਨੂੰ ਉਹਨੇ ਕਿਹਾ ਵੀ ਕੋਈ ਗੱਲ ਨਹੀਂ ਤੁਸੀਂ ਵੜ ਦਿਓ ਹਨਾ। ਤੇ ਪਰ ਫਿਰ ਵੀ ਇਹਦੀ ਇਹਦੀ ਓਰੀਜਨਲ ਫਿਟਿੰਗ ਫਿਰ ਇਹ 26 ਆ ਗਈ ਜਾਂ ਨਹੀਂ? ਨਹੀਂ ਨਹੀਂ ਬਾਜੀ ਨਹੀਂ, ਓਕੇ। ਆਈ ਟੋਲਡ ਯੂ ਟੂ ਕਸ 2 ਡੇਸ ਟੂ, ਇੱਕ ਦਿਨ ਤਾਂ ਸਿਰਫ ਇਹੀ ਸੋਚਣ ਨੂੰ ਲੱਗ ਗਿਆ ਕਿ ਇਹਨੂੰ ਕਰਨਾ ਕਿੱਦਾਂ, ਠੀਕ ਹੈ, ਕਿ ਇਟ ਵਾਸ ਅ ਪ੍ਰੋਜੈਕਟ ਫਾਰ ਅਸ। ਦੇਖੋ ਕੋਈ ਵੀ ਕਸਟਮਰ ਆਉਂਦਾ ਉਹਦੀ ਇੱਕ ਚੁਆਇਸ ਹੈ ਕਿ ਇਹਦੀ ਦਿਲੀ ਖੁਆਇਸ਼ ਹੁੰਦੀ ਹੈ ਕਿ ਯਾਰ ਮੈਂ ਇਹ ਕੰਮ ਕਰਨਾ ਅਤੇ ਐਂਡ ਯੂ ਨੋ ਦਿਸ ਗਾਈ ਟਰਸਟਿਡ ਅਸ। 50 ਲੱਖ ਦੀ ਗੱਡੀ ਅਗਲੇ ਦਿਨ ਹੀ ਟਰਸਟਿਡ ਨਹੀਂ ਸੈਟ ਬਾਈ ਕਹਿੰਦਾ ਜੋ ਤੁਸੀਂ ਕਰਨਾ ਕਰ ਦਿਓ। ਇੱਕ ਦਿਨ ਪਹਿਲੇ ਅਸੀਂ ਕੈਲਕੂਲੇਸ਼ਨ ਕੀਤੀ ਸਾਰੀ ਆਪਣੀ ਹਿਸਾਬ ਲਾਇਆ, ਜੇ ਮੈਨੂੰ ਲੱਗਿਆ ਕਿ ਮੈਂ ਕਰ ਸਕਦਾ ਮੈਂ ਤਾਂ ਗੱਡੀ ਫੜੀ ਹੈ। ਮੈਂ ਇੱਦਾਂ ਨਹੀਂ ਕਰਦਾ ਵੀ ਜੀ ਗੱਡੀ ਲੈ ਲਈ ਅਤੇ ਬਾਅਦ ਕਹਿੰਦਾ ਉਹ ਯਾਰ ਹੋਇਆ ਨਹੀਂ ਵਿੱਚ ਵਿਚਾਲੇ ਜਾ ਕੇ। ਅਤੇ ਅਸੀਂ ਇਹਨੂੰ ਪ੍ਰੋਪਰ ਆਲ ਥਰੂ ਫਰੋਮ ਟੋਪ ਟੂ ਬੋਟਮ ਅਸੀਂ ਇਹਨੂੰ ਪਹਿਲੇ ਤਾਂ ਸਭ ਤੋਂ ਪਹਿਲੇ ਇਹਨੂੰ ਲਿਫਟ ਕਰਾ, 4 ਇੰਚ ਇਹਨੂੰ ਲਿਫਟ ਕਰਾ, ਲਿਫਟ ਕਿੱਟ ਪਾਈ ਹੋਈ ਹੈ, ਲਿਫਟ ਕਿੱਟ ਪਾਈ, 4 ਇੰਚ ਲਿਫਟ ਕਰਾ ਫਰੰਟ ਐਂਡ ਬੈਕ ਬੋਥ। ਉਸ ਤੋਂ ਬਾਅਦ ਇਹਦੀ ਅਲਾਈਨਮੈਂਟ ਦੇ ਵਿੱਚ ਮਾੜੀ ਮੋਟੀ ਐਡਜਸਟਮੈਂਟ ਕੀਤੀ ਹੈ, ਪਲੱਸ ਫਰੰਟ ਬੰਪਰ ਸ਼ੇਪ ਆਫ ਕੀਤੇ ਨੇ ਅਤੇ ਬੈਕ ਦੇ ਵਿੱਚ ਸਪੇਸ ਆਪਣੇ ਆਪ ਕ੍ਰੀਏਟ ਹੋ ਗਈ ਜਦੋਂ ਅਸੀਂ ਗੱਡੀ ਲਿਫਟ ਕੀਤੀ ਸੀ। ਲਿਫਟ ਕਰਨ ਤੋਂ ਬਾਅਦ ਉਹਦੇ ਜਿਹੜਾ ਹਾਈਟ ਦਾ ਟਰਨਿੰਗ ਜਿਹੜੀ ਸੀ ਮੇਰੇ ਕੋਲ ਜ਼ਿਆਦਾ ਮਿਲ ਗਿਆ। ਚਲੋ ਆਪਾਂ ਇਹ ਚੀਜ਼ਾਂ ਇੰਨੀਆਂ ਨਹੀਂ ਦੱਸਣੀਆਂ, ਫਿਰ ਲੋਕਾਂ ਨੇ ਆਪੇ ਪਾਉਣ ਲੱਗ ਜਾਣਾ ਬਾਕੀ ਲੋਕਾਂ ਨੇ। ਮੈਂ ਤੁਹਾਨੂੰ ਅੱਜ ਵੀ ਕਹਿੰਦਾ ਮੈਂ ਤਰੀਕਾ ਦੱਸ ਦਿੰਦਾ ਤੁਸੀਂ ਗੱਡੀ ਫਿੱਟ ਕਰਕੇ ਦਿਖਾਓ, ਤਾਂ ਵੀ ਨਹੀਂ ਹੋਣੀ ਭਾਜੀ, ਮਿਹਨਤ ਲੱਗਦੀ ਹੈ ਸਭ ਤੋਂ ਵੱਡੀ ਗੱਲ ਹੈ, ਪੈਸਾ ਆਉਂਦਾ ਹੀ ਬਚਣਾ, ਮਿਹਨਤ ਕੋਈ ਕਿਉਂ ਕਰੇਗਾ? ਇਹ ਤਾਂ ਗੱਲ ਹੈ ਇਹ ਬਾਈ, ਤੁਸੀਂ ਦੇਖ ਸਕਦੇ ਹੋ ਮੈਨੂੰ ਤਾਂ ਪਹਿਲੀ ਗੱਲ ਹੈ ਗੱਡੀ ਬਹੁਤ ਸੋਹਣੀ ਲੱਗੀ ਪਾਈ, ਕਿਉਂਕਿ ਤੁਸੀਂ ਫਰੰਟ ਲੁੱਕ ਕਰੀ ਦੇਖ ਸਕਦੇ ਹੋ ਪੇ ਲਾਈਕ ਇੱਕ ਪ੍ਰੋਪਰ ਬੜੀ ਵਧੀਆ ਲੁੱਕ ਆਉਂਦੀ ਹੈ। ਤੇ ਇਹਦਾ ਸਾਈਡ ਐਂਗਲ ਜਿਹੜਾ ਰਮਨ ਬਾਈ ਨੇ ਦਿਖਾਇਆ, ਚਲੋ ਆਪਾਂ ਉਧਰ ਪਹਿਲਾਂ ਇੱਕ ਸਾਈਡ ਐਂਗਲ ਤੁਹਾਨੂੰ ਸਾਈਡ ਤੋਂ ਦਿਖਾ ਦਿੰਦੇ ਆ, ਇਹ ਇਹਦਾ ਸਾਈਡ ਐਂਗਲ ਹੈ ਤੇ ਬਹੁਤ ਹੀ ਸੋਹਣੀ ਲੱਗ ਰਹੀ ਹੈ ਤੇ ਮੈਨੂੰ ਵੀ ਜੱਚੀ ਹੈ ਗੱਡੀ। ਤੇ ਹਾਂ ਇਹ 26 ਇੰਚ ਲਾਏ ਸੇਮ ਜਿਹੜਾ ਆਪਾਂ ਡਾਈਵਰ ਚ ਪਾਇਆ ਸੀ ਉਹੀ ਹੈ ਤੇ ਉਹੀ ਹੈ ਤੇ ਬਾਕੀ ਹੁਣ ਜਿਹੜੀ ਮੇਨ ਗੱਲ ਆ ਗਈ ਵੀ ਟਾਇਰ ਬਾਹਰ ਆਏ ਨੇ ਥੋੜੇ ਥੋੜੇ ਹਨਾ, ਇਹਨੇ ਤਾਂ ਤੁਹਾਡੇ ਵੀ ਨੇ ਮੇਰੇ ਹੈਗੇ ਆ, ਧਿਆਨ ਨਹੀਂ ਦਿੱਤਾ ਕਦੇ ਕਿ ਇਹ ਚੀਜ਼ ਇੰਨੇ ਕੁ ਟਾਇਰ ਵੀ ਬਾਹਰ ਹੈਗੇ ਪਰ ਜੱਚਦੇ ਨੇ ਤੇ ਗੱਡੀ ਦੀ ਪਿੱਛੋਂ ਵੀ ਲੁੱਕ ਜਿਹੜੀ ਆ ਉਹ ਸਾਰੀ ਆਉਂਦੀ ਹੈ ਤੇ ਇਸ ਕਰਕੇ ਮੈਨੂੰ ਲੱਗਦਾ ਕਾਫੀ ਸੋਹਣੇ ਲੱਗਿਆ। ਬਟ ਹਾਂ ਦਿਲ ਕਾਫੀ ਚਾਹੀਦਾ ਤੇ ਚਲਾਉਣ ਨੂੰ ਡਰਾਈਵ ਕਿਵੇਂ ਦੀ ਹੈ? ਐਗਜੈਕਟਲੀ ਕਮਿੰਗ ਉੱਥੇ ਆ ਰਿਹਾ ਸੀਗਾ ਕਿ ਜਦ ਅਸੀਂ ਇਹਨੂੰ ਪਾਇਆ, ਮੈਂ ਬਾਈ ਨੂੰ ਕਿਹਾ ਮੇਰੇ ਗੱਡੀ ਸੱਤ ਤੋਂ ਉੱਪਰ ਨਹੀਂ ਚਲਾਉਣੀ, ਆਈ ਬਿਲੀਵ ਮੀ ਇਹਨਾਂ ਨੇ ਮੈਨੂੰ ਵੀਡੀਓ ਭੇਜੀ ਇੱਕ ਸੁਸਤੀ ਗੱਡੀ ਚਲਾਉਂਦੇ ਹੋਏ ਚਲਾਉਂਦੇ ਸੀ ਸਰ। ਗੱਡੀ ਜਾ ਰਹੀ ਹੈ, ਭੱਜ ਰਹੀ ਹੈ, ਬ੍ਰੇਕ ਲੱਗ ਰਹੀ ਹੈ। ਦੇਖੋ ਫੋਰਚੂਨਰ ਹੈ, ਯੂ ਕਾਂਟ ਯੂ ਨੋ ਟੋਇਟਾ ਨੂੰ ਅਸੀਂ ਇਹਨੂੰ ਇਗਨੋਰ ਨਹੀਂ ਕਰ ਸਕਦੇ, ਉਹਨਾਂ ਦੀ ਟੈਕਨੋਲੋਜੀ ਇਜ਼ ਵਨ ਆਫ ਦ ਬੈਸਟ ਟੈਕਨੋਲੋਜੀਜ਼ ਇਨ ਦ ਵਰਲਡ। ਹੈਵਿੰਗ ਸੈਡ ਦੈਟ, ਇਟ ਇਜ਼ ਨਾਟ ਸੇਫ ਟੂ ਡਰਾਈਵ, ਇਟ ਇਜ਼ ਨਾਟ ਸੇਫ ਟੂ ਡਰਾਈਵ 26 ਇੰਚਸ, ਉਹਨੂੰ 100 ਤੋਂ ਉੱਪਰ ਪਜਾਣਾ ਤਾਂ ਕਦੇ ਸੇਫ ਨਹੀਂ ਹੈ, ਫਿਰ 180 ਤੇ ਪਜਾਣਾ ਇਜ਼ ਮੈਨੂੰ ਲੱਗਦਾ ਪਾਗਲਪਨ। ਪਰ ਠੀਕ ਹੈ ਯਾਰ, ਦੇਖੋ ਹਰ ਕਸਟਮਰ ਦਾ ਆਪਦਾ ਇੱਕ ਟੇਸਟ ਹੈ, ਚੋਇਸ ਹੈ, ਯੂ ਨੋ ਦੈਟਸ ਅ ਇੰਟਰਨਲ ਰਸ਼ ਜਿਹੜਾ ਆਉਂਦਾ ਕਿ ਯਾਰ ਮੈਂ ਕਰਕੇ ਵੇਖਣਾ, ਇਟਸ ਲਾਈਕ ਯੂ ਨੋ ਡਰਾਈਵਿੰਗ ਦਾ ਸੁਪਰ ਬਾਈਕ, ਟੋਟਲ ਦੇ ਕੇ ਮਜ਼ਾ ਆਉਂਦਾ। ਇਸ ਕਰਕੇ ਬਾਈ ਇਹ ਚੀਜ਼ ਆ ਗਈ, ਤੁਸੀਂ ਦੇਖ ਸਕਦੇ ਹੋ ਤੇ ਇਹਨੂੰ ਜਿਹੜਾ ਟਾਇਰ ਸਾਈਜ਼ ਪਾਇਆ ਹੋਇਆ ਵੈਸੇ ਬਾਈ ਤੁਹਾਨੂੰ ਉਹ ਵੀ ਦੱਸ ਦਿੰਦਾ ਮੈਂ, ਇਹਨੂੰ ਟਾਇਰ ਸਾਈਜ਼ 295 PV, ਹਾਂ ਇਹ ਤੁਸੀਂ ਦੇਖ ਸਕਦੇ ਹੋ 295 30 26 ਜਿਹੜਾ ਤੁਸੀਂ ਜਿਹੜਾ ਮੇਨ ਇਸ਼ੂ ਆ ਤੁਸੀਂ ਦੇ ਦੋ 26 ਇੰਚ ਪਿਆ ਹੋਇਆ ਤੇ ਇਸ ਕਰਕੇ ਉਹ ਪਿਆ ਹੋਇਆ। ਇਹ ਦਿਸ ਇਜ਼ ਵਨ ਆਫ ਦ ਜਿਹਨੂੰ ਕਹਿੰਦੇ ਕਿ ਲੂਪ ਸੀਗਾ ਇਹਨੂੰ ਫਿੱਟ ਕਰਨਾ। ਤੇ ਬਾਕੀ ਇੱਕ ਗੱਲ ਮੈਨੂੰ ਹੋਰ ਕਲੀਅਰ ਕਰਿਓ ਵੀ ਵੈਸੇ ਅਜੇ ਤੱਕ ਆਪਣੇ ਕੋਲ ਵੈਸੇ ਆਪਾਂ ਪਹਿਲਾਂ ਵੀ ਆਪਾਂ ਕਲੋਤੇ ਸੀ ਵੀ ਨਾ 26 ਇੰਚ ਲੈ ਕੇ ਆਉਂਦਾ, ਹੁਣ 26 ਤੋਂ ਉੱਪਰ ਲਾ ਲਓ ਇਹ ਤਾਂ ਨਹੀਂ ਅਜਿਹਾ। ਮੈਂ 28 ਵੀ ਮੰਗਾਇਆ ਸੀ ਝੂਠ ਨਹੀਂ ਕਹਿੰਦਾ, ਬਟ ਉਹਦਾ ਸੀਗਾ ਕਿ ਕੋਈ ਗੱਡੀ ਦੇ ਵਿੱਚ
ਇਹਦੇ 'ਚ ਤਾਂ ਚਲੋ ਜਿਗਰਾ ਪੈ ਗਿਆ, ਮੈਂ ਕਰ ਲਿਆ, ਮੈਨੂੰ ਲੱਗਿਆ ਹੋ ਸਕਦਾ। ਜਦ ਮੈਂ 28 ਫਿੱਟ ਕਰਨ ਦੀ ਕੋਸ਼ਿਸ਼ ਕੀਤੀ ਮੈਨੂੰ ਨਹੀਂ ਲੱਗਿਆ ਕਿ ਹੋ ਸਕਦਾ। ਅਤੇ ਉਹਦੇ ਵਿੱਚ ਉਹਦਾ ਸਭ ਤੋਂ ਵੱਡਾ ਕਾਰਨ ਕੀ ਹੈ, ਇੰਡੀਅਨ ਕਾਰਸ ਦੇ ਵਿੱਚ ਸ਼ੋਕਰ ਅਤੇ ਵੀਲ ਹੱਬ ਦੇ ਵਿੱਚ ਇੰਨਾ ਸਪੇਸ ਨਹੀਂ ਹੁੰਦਾ। ਮੈਂ ਕਿਹਾ 20 ਇੰਚਸ ਸੇਮ ਡਿਜ਼ਾਈਨ 20 ਇੰਚਸ ਵਾਜ ਅਵੇਲੇਬਲ ਵਿਦ ਅਸ, ਇਟ ਇਜ਼ ਸਟਿਲ ਅਵੇਲੇਬਲ। ਪਰ ਉਹਦਾ ਪ੍ਰੋਬਲਮ ਕੀ ਸੀਗਾ ਕਿ ਕੋਈ ਗੱਡੀ ਤਾਂ ਆਵੇ ਜਿਹਦੇ 'ਚ ਅਸੀਂ ਪਾ ਸਕੀਏ। ਠੀਕ ਹੈ, ਇਹਦੇ ਵਿੱਚ 26 ਪਾਉਣ ਨੂੰ ਗੱਡੀ ਦੀ ਜਾਨ ਨਿਕਲ ਗਈ, 28 ਨੂੰ ਤਾਂ ਤੂੰ ਧੂੰਏ ਪੱਟੇ ਜਾਣੇ ਸੀਗੇ। ਫਿਰ ਮੈਂ ਕਿਹਾ ਛੱਡੋ ਯਾਰ। ਜੇ ਠੀਕ ਹੈ ਤਰਨ ਭਾਈ, ਇਹਦੇ ਨਾਲ ਕੋਈ ਸਪੇਸਰ ਵਗੈਰਾ ਤਾਂ ਨਹੀਂ? ਨਥਿੰਗ, ਕੁਛ ਨਹੀਂ, ਸਭ ਕੁਛ ਓਰੀਜਨਲ ਫਿਟਿੰਗ। ਓਰੀਜਨਲ ਫਿਟਿੰਗ, ਠੀਕ ਹੈ। ਉਹਦੇ ਨਾਲ ਆਪਾਂ ਕੀਤੇ ਤਾਂ ਹੁਣ ਉਹਦਾ ਇੱਕ ਹੋਰ ਸਟਾਈਲ ਡਿਜ਼ਾਈਨ ਲਾਇਆ, ਆਪਾਂ ਇਹ ਲਾਇਆ ਹੈਗਾ। ਦਿਸ ਇਜ਼ ਅਗੇਨ ਵਿਦ ਦ ਓਰੀਜਨਲ ਫਿਟਿੰਗ। ਓਕੇ, ਇਹ ਓਰੀਜਨਲ ਫਿਟਿੰਗ 'ਤੇ ਹੈ ਅਤੇ ਇਹਦਾ ਵੀ ਟਾਇਰ ਕਰਨ ਦੇ ਕੋਲ ਮਾੜਾ ਜਿਹਾ ਉੱਥੇ ਹੀ ਬਾਹਰ ਆ ਗਿਆ ਜਿੰਨਾ ਕੁ ਉਹਦਾ ਹੈਗਾ। ਹਾਂ, ਇਹ ਵੀ ਗੱਲ ਹੈ, ਪਰ ਉਹ ਪਤਾ ਨਹੀਂ ਕਿਉਂ ਭਰਵਾਂ ਲੱਗਣ ਡਿਆ ਤੇ ਇਹ ਫਿਰ ਵੀ ਖਾਲੀ ਲੱਗ ਰਿਹਾ। ਦੈਟਸ ਦ ਓਨਲੀ ਡਿਫਰੈਂਸ ਆਫ ਦ ਕੰਬੀਨੇਸ਼ਨ ਆਫ ਦ ਟਾਇਰ। ਮੈਂ 202 ਹੀ ਸਾਈਜ਼ ਰਿਕਮੈਂਡ ਕਰਦਾ, 275 ਵੀ ਪਾ ਲਓ, ਉਹ ਅਵੇਲੇਬਲ ਨਹੀਂ ਹੁੰਦਾ ਸਿਰਫ ਕੁਛ ਬਹੁਤ ਵਧੀਆ ਕੰਪਨੀਆਂ ਦੇ ਵਿੱਚ ਆਉਂਦਾ, ਜਿਵੇਂ ਫੋਰ ਦੈਟ ਮੈਟਰ ਕੰਟੀਨੈਂਟਲ ਮਿਲ ਰਿਹਾ ਹੈਗਾ, ਜਿਹੜਾ ਅਫੀਸ਼ੀਅਲੀ ਵਿਦ ਵਾਰੰਟੀ ਆਉਂਦਾ, ਅਨਕੰਡੀਸ਼ਨਲ ਵਾਰੰਟੀ ਇਜ਼ ਆਲਸੋ ਅਵੇਲੇਬਲ। ਉਸ ਤੋਂ ਬਾਅਦ ਆਉਂਦਾ ਹੈ 285-50 ਵੀ, ਠੀਕ ਹੈ, ਜਾਂ 295-45 ਵੀ, ਆ ਤਿੰਨ ਸਾਈਜ਼ ਆਪਾਂ ਇਹਦੇ 'ਚ ਪਾ ਸਕਦੇ ਹਾਂ। 275-45 ਵੀ ਥੋੜ੍ਹਾ ਜਿਹਾ ਅਵੋਇਡ ਕਰੋ। ਅਵੋਇਡ ਕਰੋ, ਠੀਕ ਹੈ। ਇਸ ਕਰਕੇ ਇਹ ਚੀਜ਼ ਭਾਈ ਡਿਜ਼ਾਈਨ ਅੱਜ ਦੇ ਸਾਰੇ ਅਤੇ ਬਾਕੀ ਛੋਟੀਆਂ ਗੱਡੀਆਂ ਦੇ ਵੀ ਅਵੇਲੇਬਲ ਆ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਦੇ ਡਿਜ਼ਾਈਨਸ ਵੀ ਦਿਖਾਈਏ ਜਾਂ ਕੋਈ ਨਵੇਂ ਸਟਾਈਲ ਅਲੋਇਜ਼ ਦੇ ਵੀ ਆਏ ਆ? ਕਾਫੀ ਕੁਛ ਨਵਾਂ ਆਇਆ, ਉਹ ਤੁਹਾਨੂੰ ਦਿਖਾਉਂਦੇ ਹਾਂ। ਅਤੇ ਇਨਫੈਕਟ ਇੱਕ ਚੀਜ਼ ਹੋਰ, ਅਸੀਂ RPM ਅੱਜ ਹੀ ਲਾਂਚ ਕੀਤੀ ਹੈ। ਇਸ ਤੋਂ ਪਹਿਲਾਂ ਮੈਂ ਨਹੀਂ ਕਰ ਰਿਹਾ ਸੀਗਾ, ਬਟ ਸਮਾਂ ਉਹ ਸਾਡੇ ਕਲਾਇੰਟਸ ਨੇ ਬੜੀ ਉਹਦੇ 'ਤੇ ਕੀਤੀ ਕਿ ਚਾਹੀਦਾ ਹੈਗਾ, ਉਹ ਵੀਲ ਸਪੈਸੀਫਿਕ ਬੜਾ ਚੱਲ ਰਿਹਾ, ਆਪਾਂ ਉਸ ਬਾਰੇ ਵੀ ਗੱਲ ਕਰਾਂਗੇ। ਹੁਣ ਇਹਦੇ ਗੱਡੀ ਆਪਾਂ ਕਰਾਉਣ ਲੱਗੇ ਹਾਂ ਰੈਡੀ, ਵਿਲ ਟੇਕ ਦਾ ਫਾਈਨਲ ਸ਼ੋਟ ਅਤੇ ਕਿੱਦਾਂ ਦੀ ਲੁੱਕ ਆ ਰਹੀ ਹੈ, ਉਸ ਤੋਂ ਬਾਅਦ ਫਿਰ ਆਪਾਂ ਉਹਦੇ। ਬਾਈ ਦੀ ਚੋਇਸ ਵੈਸੇ ਵਧੀਆ ਲੱਗੀ ਮੈਨੂੰ, ਲਾਈਕ ਉਹ ਮੈਨੂੰ ਵੀ ਸੋਹਣੇ ਲੱਗੇ ਤੁਹਾਡੀ, ਚਲੋ ਤੁਸੀਂ ਡਿਸਕਸ ਦੱਸਿਆ। ਤਾਂ ਕਰਕੇ ਗੱਲ ਦੱਸਾਂ, ਇਹ ਵੀ ਮੇਰੇ ਕਹੇ 'ਤੇ ਪਵਾਇਆ ਇਹਨਾਂ ਨੇ, ਇਹਨਾਂ ਚੂਜ਼ ਹੋਰ ਕੀਤਾ ਸੀਗਾ। ਮੇਨ ਕੀ ਸੀਗਾ ਇਹਦਾ, ਇਹ ਮੇਬੈਕ ਦਾ ਜਿਹੜਾ ਆਉਂਦਾ S500 ਦਾ ਅਲੋਏ ਉਹਦੇ ਲੁੱਕ ਲਾਈਕ ਹੈਗਾ, ਅਤੇ ਇਹ ਭਰਵੇਂ ਹੋਣ ਕਰਕੇ ਗੱਡੀ ਨੂੰ ਬੜਾ ਹੀ ਜ਼ਿਆਦਾ ਸੋਹਣਾ ਲੱਗਿਆ, ਕਰ ਰਿਹਾ ਸੋਹਣਾ ਲੱਗਿਆ, ਸੋਹਣਾ ਲੱਗਿਆ। ਜੇ ਆਪਾਂ ਇਹਨੂੰ ਪਾਉਂਦੇ ਹਾਂ ਇਹਦਾ ਤਾਂ ਫਾਈਨਲ, ਅਤੇ ਫਿਰ ਵਿਲ ਟੇਕ ਦਾ ਫਾਈਨਲ ਸ਼ੋਟ ਆਫ, ਠੀਕ ਹੈ, ਠੀਕ ਹੈ, ਕਰਵਾਓ। ਅਤੇ ਬਾਕੀ ਬਾਈ ਇੱਥੇ ਹੋਰ ਵੀ ਤਿਆਰ ਹੋਈ ਜਾਂਦੇ, ਇੱਦਾਂ ਲਾਈਕ ਛੋਟੀਆਂ ਗੱਡੀਆਂ ਦੇ ਵੀ ਹੈਗੇ ਆ। ਹੁਣ ਮੈਂ ਆਪਣੀ ਗੱਡੀ ਜਿੱਦਾਂ ਸਾਰੇ ਖੋਲ੍ਹ ਲੈਣੇ, ਅਤੇ ਬਾਕੀ ਇਹ ਇੱਥੇ ਹੋਰ ਵੀ ਅਲੋਏ ਵਗੈਰਾ ਫਿਟਿੰਗ ਵਗੈਰਾ ਹੋਈ ਜਾਂਦੀ ਆ, ਅਤੇ ਸਾਰੀਆਂ ਮਸ਼ੀਨਸ ਲੱਗੀਆਂ। ਆਪਾਂ ਹੁਣ ਉੱਪਰ ਹੀ ਚੱਲਦੇ ਰਹਾਂ ਜੀ, ਪੇਨ ਸਾਰੇ ਦਿਖਾਈਏ, ਖਜ਼ਾਨਾ ਤੁਹਾਨੂੰ ਸਾਰਿਆਂ ਨੂੰ ਦਿਖਾਉਂਦੇ ਹਾਂ, ਐਕਚਰ ਵਾਲਾ ਇਹਦੀ ਫੋਰਚੂਨਰ ਵਾਲੇ ਬਾਈ ਦਾ ਵੀ ਮਿਲਾਉਂਦੇ ਜਿਹਦੇ ਕੋਲ ਜਿਗਰਾ ਸੀਗਾ। ਹਾਂ, ਉਹਨਾਂ ਨੇ ਮਿਲਾਉਣੇ ਆ, ਇਹਨਾਂ ਦੀ ਅਲਾ ਦੀ ਹੈ ਨਾ? ਹਾਂਜੀ ਭਾਈ। ਇਹ ਬਾਈ ਉੱਪਰ ਸਾਰਾ ਮੇਨ ਆ ਗਿਆ, ਜਿੱਥੇ ਕਿ ਸਾਰੇ ਅਲੋਏ ਵੀਲ ਜੀ ਲੱਗਣਗੇ ਤੁਹਾਨੂੰ, ਅਤੇ ਇਸ ਕਰਕੇ ਤੁਹਾਨੂੰ ਪਤਾ ਹੀ ਆਲਰੇਡੀ ਸਾਰਾ ਕੁਛ ਦਿਖਾਉਂਦੇ ਰਹਿੰਦੇ ਹਾਂ। ਥੋੜ੍ਹਾ ਜਿਹਾ ਮੈਸ ਹੋਇਆ ਪਿਆ ਕਿਉਂਕਿ ਟਾਇਰਸ ਵਗੈਰਾ ਥੱਲੇ ਫਿਟਿੰਗ ਹੋ ਰਹੀ ਅਤੇ ਦਿਖਾਉਣੇ ਪੈਂਦੇ ਆ, ਅਤੇ ਉਹਦੇ ਕਰਕੇ ਨੇ ਸਾਰੇ ਹਰੇਕ ਬ੍ਰਾਂਡ ਦੇ ਟਾਇਰ ਇੱਥੇ ਇਹਨਾਂ ਕੋਲ ਅਵੇਲੇਬਲ ਹੁੰਦੇ ਆ। ਬਾਈ ਜੀ, ਪਹਿਲਾਂ ਤਾਂ ਵੈਲਕਮ ਆ ਤੁਹਾਡਾ ਸਾਡੇ ਚੈਨਲ 'ਤੇ। ਦੂਜੀ ਗੱਲ ਹੈ ਕਿ ਤੁਹਾਡਾ ਬਾਈ ਹੁਣਾਂ ਨੇ ਮੈਨੂੰ ਪਤਾ ਵੀ ਹੁਣ ਮੇਰੇ ਨਾਲ ਗੱਲ ਵੀ ਹੋਈ ਇਸ ਟੋਪਿਕ 'ਤੇ, ਕਿਉਂਕਿ ਬਾਈ ਆਇਆ ਆਪਣੇ ਕੋਲ ਅਤੇ ਉਹ ਇੱਕ ਗਰਾਰੀ ਉਡਾ ਕੇ ਬੈਠੇ ਕਿ 26 ਇੰਚੀ ਪਾਉਣਾ ਉਹ ਵੀ ਫੋਰਚੂਨਰ ਨੂੰ, ਅਤੇ ਮੇਰੇ ਲਈ ਵੀ ਉਹ ਬੜਾ ਮੈਨੂੰ ਲੱਗਿਆ ਸੋਚ ਕੇ ਨਾ। ਫਿਰ ਇਹ ਕਹਿੰਦੇ ਵੀ ਕਿਵੇਂ ਇਹਨਾਂ ਨੇ ਚਲੋ ਕੀਤਾ ਹੈ ਨਾ, ਕਿਵੇਂ ਤੁਹਾਨੂੰ ਲੱਗਿਆ ਜਾਂ ਕੀ ਤੁਹਾਡਾ ਐਕਸਪੀਰੀਅੰਸ ਰਿਹਾ? ਸੈਟਿੰਗ ਵਧੀਆ ਕਰੀ ਹੋਈ ਆ, ਕੋਈ ਪ੍ਰੋਬਲਮ ਨਹੀਂ ਹੈ ਜੀ, ਪੂਰੀ ਵਧੀਆ ਐਨ ਓਕੇ ਕੰਮ ਹੈ। ਓਕੇ, ਅਤੇ ਤੁਸੀਂ ਮੈਨੂੰ ਦੱਸਣ ਲੱਗੇ ਹੋਇਆ ਵੀ 180 ਤੱਕ ਚਲਾ ਦਿੱਤੀ? ਆਹ ਮੈਨੂੰ ਕ੍ਰਿਸ਼ਨਾ ਦਾ ਕਹਿ ਕੇ ਤੁਸੀਂ ਰਾਜਾ, ਇਹੀ ਸੀਗਾ, ਸਾਰੀ ਰਾਤ ਨੇ ਮਿਹਨਤ ਕੀਤੀ ਇਹਦੇ ਨਾਲ, ਗੱਡੀ ਕੀਤੀ। ਇਹਨੇ ਮੈਨੂੰ ਫੋਨ ਕਰਕੇ, ਮੈਂ ਇਹਨੂੰ ਬਾਈ ਨੂੰ ਕਿਹਾ, ਮੈਂ ਕਿਹਾ 80-60 ਤੋਂ ਉੱਪਰ ਨਾ ਚਲਾਇਓ ਗੱਡੀ, ਇਹਨਾਂ ਨੇ ਇੱਕ ਅਗਲੇ ਮੈਨੇ ਉੱਧਰ ਇੱਕ ਲਾ ਲਿਆ ਸੀ। ਇਹਨੇ ਮੈਨੂੰ ਵੀਡੀਓ ਪਾਈ, ਕਹਿੰਦਾ ਬਾਈ 180 ਚਲਾ ਰਿਹਾ। ਮੈਂ ਕਿਹਾ ਉਹਨੂੰ, ਕਿਹਾ ਉੱਥੇ ਗੱਡੀ ਬੰਦ ਕਰਕੇ ਖੜ ਜਾ ਅਤੇ ਗੱਡੀ ਨਹੀਂ ਚਲਾਉਣੀ। ਬਟ ਫੋਰਚੂਨੇਟਲੀ ਫੋਰ ਅਸ, ਦੇਖੋ ਇਹ ਸਿਰਫ ਜਿਗਰੇ ਦੀ ਗੱਲ ਹੈਗੀ ਹੈ, ਪ੍ਰੋਬਲਮ ਪਹੁੰਚਾਉਣ 'ਤੇ ਕਦੀ ਵੀ ਨਹੀਂ ਆਉਂਦੀ। ਇੱਕ ਬੜਾ ਮਿਸਕਨਸੈਪਸ਼ਨ ਹੈਗਾ ਕਿ ਅਸੀਂ ਗੱਡੀ ਪਹੁੰਚਾਉਂਦੇ ਹਾਂ ਅਤੇ ਗੱਡੀ ਖਰਾਬ ਹੋ ਜਾਂਦੀ। ਪ੍ਰੋਬਲਮ ਤਾਂ ਮਕਸਦ ਕੀ ਹੈ ਨਾ ਪਹੁੰਚਾਉਣ ਦਾ, ਜੇ ਸਾਹਮਣੇ ਇੱਕਦਮ ਤੋਂ ਖੱਡਾ ਆ ਗਿਆ ਅਤੇ ਆਪਾਂ ਬ੍ਰੇਕ ਨਹੀਂ ਮਾਰ ਸਕਦੇ, ਦੈਟ ਇਜ਼ ਦ ਪ੍ਰੋਬਲਮ। ਪਹੁੰਚਾਉਣਾ ਇਜ਼ ਨੋਟ ਅ ਪ੍ਰੋਬਲਮ, ਗੱਡੀ ਤੁਸੀਂ 200 'ਤੇ ਪਹੁੰਚਾ ਲਓ, ਤੁਸੀਂ ਵੀ 22 ਇੰਚ ਚਲਾ ਰਹੇ ਹੋ, ਪਹੁੰਚਾਉਣ ਦੀ ਪ੍ਰੋਬਲਮ ਨਹੀਂ ਹੈ। ਪ੍ਰੋਬਲਮ ਗੱਡੀ ਦੇ ਕੰਟਰੋਲ ਕਰਨ ਦੀ ਹੈ ਕਿ ਜੇ ਕੋਈ ਐਮਰਜੈਂਸੀ ਅੱਗੇ ਕੋਈ 19 ਹੋ ਜਾਂਦੀ ਹੈ, ਸਮ ਅਨਫੋਰਚੁਨੇਟ ਯੂ ਨੋ ਕੁਛ ਅੱਗੇ ਖੱਡਾ ਆ ਗਿਆ ਜਾਂ ਕੋਈ ਫੋਰ ਦੈਟ ਮੈਟਰ ਬੰਦਾ ਆ ਗਿਆ, ਅਤੇ ਉਹ ਬ੍ਰੇਕ ਦੀ ਜਿਹੜੀ ਕਪੈਸਿਟੀ ਹੈ ਗੱਡੀ ਦੀ ਘੱਟ ਜਾਂਦੀ ਹੈ। ਦੈਟਸ ਦ ਓਨਲੀ ਡਿਫਰੈਂਸ। ਅਤੇ ਜਿੱਥੇ ਤੱਕ ਰਹੀ ਇੱਕ ਆਈਡੀਆ ਦੀ ਗੱਲ ਕਿ ਯਾਰ 26 ਪਾਉਣਾ, ਆਈ ਥਿੰਕ ਉਹ ਹੀ ਬਹੁਤ ਵੱਡਾ ਆਈਡੀਆ ਸੀਗਾ ਬਾਈ ਦਾ। ਫਿਰ ਵੀ ਬੜੀ ਹਿੰਮਤ ਆ ਤੁਹਾਡੀ ਕਿ ਹਾਂ ਕੋਈ ਗੱਲ ਨਹੀਂ, ਬਸ ਜਿੱਦਾਂ ਪੈਂਦਾ ਪਾ ਦਿਓ, ਹੈ ਨਾ, ਵੀ ਚੀਜ਼ ਵਧੀਆ। ਅਤੇ ਬਾਕੀ ਤੁਹਾਨੂੰ ਡਰਾਈਵ ਕਿਵੇਂ ਲੱਗਦੀ, ਤੁਸੀਂ ਕਿੰਨੀ ਕੁ ਚਲਾ ਲਈ? ਕੋਈ ਫਰਕ ਨਹੀਂ ਵੀਰ ਉਹਦੇ 'ਚ, ਡਰਾਈਵ 'ਚ ਕੋਈ ਉਹ ਨਹੀਂ। ਓਕੇ, ਹਾਂ ਵੀ ਸੈਟਿੰਗ ਦਾ ਫਰਕ ਹੁੰਦਾ ਜੇ ਕੰਮ ਕਰੇ ਨਾ। ਓਕੇ, ਮੈਨੂੰ ਇਹ ਵੀ ਪਤਾ ਲੱਗਿਆ ਵੀ ਤੁਸੀਂ ਹੋਰ ਬੜੇ ਥਾਈਂ ਵੀ ਗਏ ਹੋ, ਕਿਸੇ ਨੇ ਹੱਥ ਨਹੀਂ ਪਾਇਆ? ਪਾਉਂਦੇ ਨਹੀਂ ਵੀ, ਇਹਨਾਂ ਨੇ ਪਾ ਲਿਆ ਹੈ,
ਨੂੰ ਪਹਿਲੇ ਆਪਣੇ ਆਪ 'ਚ ਕੋਨਫੀਡੈਂਸ ਹੋਣਾ ਚਾਹੀਦਾ ਕਿਉਂਕਿ ਅਸੀਂ ਇੰਡੇਵਰ ਕੀਤੀ ਉਸ 26 ਇੰਚੀ ਤਾਂ ਸਾਡੇ ਕੋਲ ਐਕਸਪੀਰੀਅੰਸ ਸੀਗਾ ਸੋ ਆਈ ਥੋਟ ਕਿ ਯਾਰ ਇਹਦੇ ਕੋਈ ਬਹੁਤਾ ਵੱਡਾ ਫਰਕ ਨਹੀਂ ਹੈ ਥੋੜ੍ਹਾ ਫਰਕ ਸੀਗਾ ਹਾਈਟ ਦਾ ਇੰਡੇਵਰ ਦੇ ਵਿੱਚ ਆਲਰੇਡੀ ਹਾਈਟ ਸੀਗੀ ਇਹਦੇ 'ਚ ਸਾਨੂੰ ਕ੍ਰੀਏਟ ਕਰਨੀ ਪਈ ਅਤੇ 4 or 4.5 inches ਅਸੀਂ ਇਹਨੂੰ ਲਿਫਟ ਕੀਤੀ 6 ਵੀ ਨਹੀਂ ਕਰ ਪਾਏ ਤਾਂ ਕਿ ਬਾਡੀ ਰੋਲ ਨਾ ਵਧੇ ਉਹ ਵੀ ਦੇਖਣਾ ਸੀਗਾ ਕਿ ਹਾਈ ਸਪੀਡ 'ਤੇ ਗੱਡੀ ਦਾ ਬਾਡੀ ਰੋਲ ਨਾ ਹੋਵੇ ਇਸ ਕਰਕੇ ਬੜਾ ਏਰੋਡਾਇਨਾਮਿਕਸ ਪੁਆਇੰਟ ਆਫ ਵਿਊ ਨਾਲ ਜਦ ਅਸੀਂ ਇਹਨੂੰ ਦੇਖਿਆ ਅਤੇ 4.5 inches ਜਾਂ 4 inches ਦੇ ਕਰੀਬ ਮੈਨੂੰ ਉਹਨੂੰ ਲਿਫਟ ਕਰਨਾ ਪਿਆ ਉਸ ਤੋਂ ਬਾਅਦ ਰਿਜ਼ਲਟ ਵਾਜ਼ ਵੈਰੀ ਗੁੱਡ ਐਂਡ ਵੀ ਆਰ ਫੋਰਚੁਨੇਟ ਕਿ ਬਾਈ ਇਜ਼ ਕੰਫਰਟੇਬਲ ਅਤੇ ਇਹ ਸੈਟਿਸਫਾਈਡ ਨੇ ਅਤੇ ਅੱਜ ਸਾਡੇ ਕਰਕੇ ਸਪੈਸ਼ਲੀ ਵਲੌਗ ਕਰਕੇ ਇਹ ਇੰਨੀ ਦੂਰੋਂ ਗੱਡੀ ਡਰਾਈਵ ਕਰਕੇ ਮੈਂ ਕਿਹਾ ਯਾਰ ਆਪਾਂ ਦਿਖਾਵਾਂਗੇ ਐਕਚੁਅਲ ਦੇ ਵਿੱਚ ਪਾਏ ਕਿਉਂਕਿ ਉਹਨਾਂ ਸਟੋਰੀਆਂ ਪਾਈਆਂ ਸੀ ਅਤੇ ਕੁਛ ਰੀਲਸ ਪਾਈਆਂ ਇੰਸਟਾਗ੍ਰਾਮ ਦੇ ਬਾਈ ਉਹਨਾਂ ਨੇ ਆਪਣੇ 'ਤੇ ਫਿਰ ਮੈਨੂੰ ਸੀ ਵੀ ਵਿਊਵਰਸ ਦੀ ਵੀ ਡਿਮਾਂਡ ਸੀ ਵੀ ਯਾਰ ਇਹ ਸੱਚੀ ਪਾਇਆ ਕਿ ਨਹੀਂ ਪਾਇਆ ਅਤੇ ਮੈਂ ਕਿਹਾ ਰੀਲਸ ਬਣੀਆਂ ਨੇ ਸੱਚੀ ਵਾਲੀਆਂ ਨੇ ਪਰ ਚਲੋ ਜਿਸ ਦਿਨ ਅਸੀਂ ਗਏ ਫਿਰ ਬਾਈ ਨੂੰ ਬਾਈ ਨੇ ਰਿਕੁਐਸਟ ਕੀਤੀ ਸਪੈਸ਼ਲੀ ਆਏ ਨੇ ਅਤੇ ਬਹੁਤ ਵਧੀਆ ਲੱਗਿਆ ਥੈਂਕ ਯੂ ਵੀ ਤੁਸੀਂ ਚਲੋ ਆਏ ਨਾ ਹਿੰਮਤ ਕੱਢ ਕੇ ਪਰ ਫਿਰ ਵੀ ਤੁਹਾਡੀ ਵੀ ਚਲੋ ਮੈਨੂੰ ਵੀ ਵਧੀਆ ਲੱਗੀ ਗੱਡੀ ਚੱਚੀ ਵੀ ਆ ਹੁਣ ਐਵੇਂ ਕਹਾਂ ਬਹੁਤ ਵਧੀਆ ਲੱਗੀ ਤੇ ਰਮਨ ਭਾਜੀ ਆ ਜਾਓ ਆਪਾਂ ਹੁਣ ਹੋਰ ਦਿਖਾ ਦਈਏ ਸਟੋਰ ਅਤੇ ਹੁਣ ਜਿੱਦਾਂ ਮੰਨ ਲਓ ਇਹ ਸ਼ੁਰੂ ਹੋ ਜੇ ਇੱਥੋਂ ਲੋੜ ਰਹੇ ਅੱਜ ਕੱਲ੍ਹ ਜਿੱਦਾਂ ਕਿ ਟਰੈਂਡਿੰਗ ਹੁੰਦਾ ਸਿਆਲ ਸੀਜ਼ਨ 'ਚ ਹਰੇਕ ਬੰਦਾ ਵਿਆਹ ਹੁੰਦੇ ਨੇ ਕਈ ਚੀਜ਼ਾਂ ਹੁੰਦੀਆਂ ਨੇ ਮੈਨੂੰ ਲੱਗਦਾ ਵੀ ਵੱਧਦਾ ਹੈ ਨਾ ਇਸ ਚੀਜ਼ ਨੂੰ ਇਹ ਪਰਟੀਕੁਲਰ ਸੀਜ਼ਨ ਵੀ ਸੱਚੀ ਦੱਸੀਏ ਤਾਂ ਵੋਟ ਵੀ ਕੋਲ NRIs ਦਾ ਬਹੁਤ ਜ਼ੋਰ ਰਹਿੰਦਾ ਇਹਦੇ 'ਤੇ SUV ਕਾਰਸ ਦਾ ਬਹੁਤ ਜ਼ੋਰ ਰਹਿੰਦਾ ਇਹਦੇ 'ਤੇ ਅਤੇ ਉਸ ਕਰਕੇ ਹੀ ਸਮਝੋ ਕਿ ਮੈਕਸੀਮਮ ਵੱਡੇ ਵੀਲਸ ਦੀ ਡਿਮਾਂਡ ਵੀ ਵੱਧ ਜਾਂਦੀ ਹੈ ਸਾਡੇ ਕੋਲ ਛੋਟੇ ਸਾਈਜ਼ ਦੇ ਵਿੱਚ ਦੇਖੋ ਇਨ ਐਂਡ ਆਊਟ ਡਿਫਰੈਂਟ ਡਿਜ਼ਾਈਨਸ ਵੀ ਆਉਂਦੇ ਰਹਿੰਦੇ ਨੇ ਸਾਈਜ਼ ਵੀ ਆਉਂਦੇ ਅੱਜ ਦੀ ਰੇਟ ਦਾ ਸਭ ਤੋਂ ਵੱਡਾ ਚੈਲੰਜ ਕੀ ਹੈ ਵੀਰੇ ਛੋਟਾ ਸਾਈਜ਼ ਖਤਮ ਹੁੰਦਾ ਜਾ ਰਿਹਾ ਛੋਟਾ ਸਾਈਜ਼ ਦਾ ਸੈਂਸ ਛੋਟੀ ਕਾਰਸ ਖਤਮ ਹੁੰਦੀਆਂ ਜਾ ਰਹੀਆਂ ਐਂਡ ਦੇਰ ਇਜ਼ ਅ ਨਿਊ ਰੈਵੋਲੂਸ਼ਨ ਰਾਈਟ ਨਾਓ ਕਿ ਡੀਜ਼ਲ ਗੱਡੀਆਂ ਬੰਦ ਹੋ ਰਹੀਆਂ ਸੋ ਕਾਲਡ ਇੱਕ ਉਹ ਪਿਆ ਹੋਇਆ ਅਤੇ ਪੀਪਲ ਆਰ ਕਨਫਿਊਜ਼ ਟੂ ਗੋ ਫੋਰ ਹਾਈਬ੍ਰਿਡ ਔਰ ਪੈਟਰੋਲ ਔਰ ਡੀਜ਼ਲ ਅਤੇ ਸਭ ਤੋਂ ਸੇਫ ਬੈਟ ਮਹਿੰਦਰਾ ਇਸ ਕਰਕੇ ਮਹਿੰਦਰਾ ਵਾਲੇ ਪੂਰੇ ਨਜ਼ਾਰੇ ਲੁੱਟ ਰਹੇ ਨੇ ਉਹਦੇ 'ਚ ਸਾਨੂੰ ਵੀ ਚਲੋ ਫਾਇਦਾ ਵੀਰੇ ਯਾਰ ਅਸੀਂ ਕਿੱਥੇ 15-16 inches ਪਾਉਂਦੇ ਹਾਂ ਹੁਣ ਘੱਟੋ ਘੱਟ 20-22 inches ਪੈਂਦਾ ਹੁੰਦਾ ਇਹ ਵੀ ਗੱਲ ਠੀਕ ਹੈ ਅਤੇ ਰਮਨ ਵੀ ਇੱਕ ਚੀਜ਼ ਦੱਸੋ ਵੀ ਇੱਥੋਂ ਆਪਾਂ ਸ਼ੁਰੂ ਕਰ ਲਈਏ ਥੋੜ੍ਹਾ ਜਿਹਾ ਮੈਨੂੰ ਲੱਗਦਾ ਕੋਈ ਨਵੇਂ ਡਿਜ਼ਾਈਨ ਨੂੰ ਲੱਗ ਰਿਹਾ ਜਿੱਦਾਂ ਇਹ ਕੁਛ ਨਵਾਂ ਆਇਆ ਲੱਗਣ ਡਿਆ ਅੱਜ ਕੱਲ੍ਹ ਆਫ ਰੋਡ ਅਗੇਨ ਛੋਟਾ ਕਲਾਇੰਟ ਵੀ ਹੋਵੇ ਨਾ ਉਹ ਵੀ ਇਹੀ ਗੱਲ ਕਰਦਾ ਕਿ ਯਾਰ ਮੈਨੂੰ ਆਫ ਰੋਡ ਵੀ ਚਾਹੀਦਾ ਲਾਈਕ ਅੱਜ ਇਹ 'ਚ ਬਰੇਜ਼ਾ ਫੋਰ ਦੈਟ ਮੈਟਰ ਪੀਪਲ ਆਰ ਲਾਈਕਿੰਗ ਆਫ ਰੋਡ ਵੀਲਸ ਇਨ ਬਰੇਜ਼ਾ ਕਿਉਂਕਿ ਉਹ ਰੇਂਜ ਰੋਵਰ ਲੁੱਕ ਕਾਈਂਡ ਆਫ ਕੱਢੀ ਹੋਈ ਹੈ ਅਤੇ ਉਹਦੇ 'ਚ ਆਹ ਡਿਜ਼ਾਈਨ ਦੇ ਬਾਰੇ ਮੈਂ ਗੱਲ ਕਰ ਰਿਹਾ ਸੀ ਇਹਨੂੰ ਇਹ ਫਿਊਲ ਕੌਂਟਰਾ ਦਾ ਓਰੀਜਨਲ ਡਿਜ਼ਾਈਨ ਦਾ ਫਿਊਲ ਕੌਂਟਰਾ ਵਿੱਚ ਆਉਂਦਾ ਸੀ ਇਸ ਪਿੱਛੇ ਚਾਈਨੀਜ਼ ਕਾਪੀਜ਼ ਬਹੁਤ ਆਈਆਂ ਵਿਦ ਬਿਕੋਜ਼ ਦੇਖੋ ਹਰ ਇੱਕ ਦਾ ਬਜਟ ਨਹੀਂ ਹੁੰਦਾ ਫਿਊਲ ਕੌਂਟਰਾ ਤੱਕ ਜਾਣ ਕਰਕੇ ਕਿਉਂ ਇਟਸ ਅ ਵੈਰੀ ਐਕਸਪੈਂਸਿਵ ਲੋਏ US ਕੰਪਨੀ ਹੈ ਅਤੇ ਇਹਦੇ ਵਿੱਚ ਚਾਈਨੀਜ਼ ਜਿਹੜੀ ਕਾਪੀਆਂ ਆਏ ਸੀ ਉਹ ਟਰੱਸਟ ਬਿਲਡ ਨਹੀਂ ਕਰ ਰਹੀ ਸੀਗੀਆਂ ਸੀ ਵਿਦ ਦ ਰਿਕੁਐਸਟ ਐਂਡ ਆਫਟਰ ਦ ਰਿਕੁਐਸਟ ਆਫ ਦ ਕਸਟਮਰਸ ਵੀ ਹੈਵ ਇੰਟਰੋਡਿਊਸ ਦਿਸ ਇਨ RPM ਨਾਓ RPM ਵਿਦ ਅ ਵਾਰੰਟੀ ਆਫ 5 years ਸੇਮ ਡਿਜ਼ਾਈਨ ਹੈ ਸਾਰਾ ਕੁਝ ਸੇਮ ਹੈ ਐਵਰੀਥਿੰਗ ਇਜ਼ ਸੇਮ ਇਟ ਇਜ਼ ਵਿਦ RPM ਬ੍ਰਾਂਡ ਅਤੇ ਇਸ ਕਰਕੇ ਇਹਦੇ ਕੋਲ ਮੈਨੂੰ ਜੇ ਵਾਰੰਟੀ ਵੀ ਆ ਗਈ ਇਟਸ ਅ ਬਜਟ ਫਰੈਂਡਲੀ ਆਲਸੋ ਅਤੇ ਆਈ ਥਿੰਕ ਇਹ ਮੇਰਾ ਬਹੁਤ ਮਤਲਬ ਪਿਛਲੇ 1 saal ਦੀ ਜੇ ਮੈਂ ਗੱਲ ਕਰਾਂ ਅਤੇ ਹਰ ਕਸਟਮਰ ਆ ਕੇ ਕੋਈ ਕਹਿੰਦਾ ਵੀਰੇ ਕਾਪੀ ਨਹੀਂ ਪਾਉਂਦਾ ਕਾਪੀ ਮੈਂ ਆਪ ਕਹਿੰਦਾ ਨਾ ਮੈਂ ਕਦੀ ਵੀ ਪ੍ਰਮੋਟ ਨਹੀਂ ਕਰਦਾ ਬਟ ਯੈਸ ਕੋਈ ਇੱਕ ਰਿਨਾਊਂਡ ਬ੍ਰਾਂਡ ਜਾਂ ਪੁਰਾਣਾ ਬ੍ਰਾਂਡ ਜਾਂ ਟਰਸਟਡ ਬ੍ਰਾਂਡ ਜੇ ਕੋਈ ਡਿਜ਼ਾਈਨ ਕੱਢ ਰਿਹਾ ਸੇਮ ਡਿਜ਼ਾਈਨ ਕੱਢ ਰਿਹਾ ਅਤੇ ਉਹਦੇ ਵਿੱਚ ਕੋਈ ਹਰਜ਼ ਨਹੀਂ ਸੀਗਾ ਫਿਰ ਆਫਟਰ ਰਿਕੁਐਸਟ ਆਫ ਦ ਕਸਟਮਰਸ ਅਤੇ ਸਾਨੂੰ ਬਹੁਤ ਲੋਕਾਂ ਨੇ ਇਹ ਗੱਲ ਕਹੀ ਕਿ ਯਾਰ ਸਾਨੂੰ ਕੋਈ ਵਾਰੰਟੀ ਵਾਲਾ ਜਾਂ ਵਧੀਆ ਬ੍ਰਾਂਡ 'ਚ ਡਿਜ਼ਾਈਨ ਦਿਓ ਵਿਦ ਲੈਸ ਬਜਟ ਸੋ ਉਹਦੇ ਵਿੱਚ ਅਸੀਂ ਇੰਟਰੋਡਿਊਸ ਕੀਤਾ ਇਹ ਮੇਰੇ ਕੋਲ ਹੁਣ 18 inches 20 inches 22 inches ਸਾਰੇ ਸਾਈਜ਼ ਅਵੇਲੇਬਲ ਤੇ ਰਮਨ ਬਾਈ ਇੱਕ ਚੀਜ਼ ਹੋਰ ਕਲੀਅਰ ਕਰਿਓ ਵੀ ਜਿੱਦਾਂ ਹੁਣ ਇੱਕ ਲੋਕਾਂ ਦੇ ਦਿਮਾਗ 'ਚ ਇਹ ਵੀ ਹੁੰਦਾ ਚਲੋ ਆਪਾਂ ਪਹਿਲਾਂ ਕਲੀਅਰ ਕਰਤਾ ਵੀ ਚਾਈਨੀਜ਼ ਜਿਹੜਾ ਉਹਦੀ ਬ੍ਰੇਕੇਬਲ ਜਾਂ ਕੋਈ ਹੁੰਦਾ ਇਹਦਾ ਕੋਈ ਰੱਟਾ ਰੌਲਾ ਜਨਾਬ RPM ਆਪਾਂ ਮੈਨੂੰ ਲੱਗਦਾ ਕਿੰਨੇ ਸਾਲ ਹੋ ਗਏ ਵਰਤਦੇ ਨੂੰ ਮੈਂ ਤੁਹਾਨੂੰ ਇਹ ਗੱਲ ਕਹਾਂਗੀ ਟੁੱਟੇਗਾ ਨਹੀਂ ਜੀ ਵੱਜੇਗਾ ਤੇ ਟੁੱਟੇਗਾ ਬਟ ਇਟ ਇਜ਼ ਅ ਟਰਸਟਡ ਬ੍ਰਾਂਡ ਇਟ ਇਜ਼ ਅ ਬ੍ਰਾਂਡ ਜਿਨ੍ਹਾਂ ਨੇ ਪੂਰੀ ਇਹਦੇ ਤੇ ਸਰਟੀਫਿਕੇਸ਼ਨਸ ਲੈ ਕੇ ਇਹਨਾਂ ਨੂੰ ਲਾਂਚ ਕੀਤਾ ਇਹਦੇ ਕੋਲ ਵਰਲਡ ਦੇ ਜਿਹੜੇ ਵੀ ਸਰਟੀਫਿਕੇਸ਼ਨ ਸਟ੍ਰੈਸ ਸੇਫਟੀ ਵਾਸਤੇ ਹੁੰਦੇ ਨੇ ਉਹ ਅਵੇਲੇਬਲ ਨੇ RPM ਕੋਲ ਇਸ ਕਰਕੇ ਵੀ ਆਰ ਆਲਸੋ ਪ੍ਰਮੋਟਿੰਗ ਹੁਣ ਮੈਂ ਆਪਾਂ ਪਿਛਲੀ ਵਾਰ ਵੀ ਕੀਤਾ ਮੈਂ ਆਪ ਹੀ ਮਨਾ ਕਰ ਰਿਹਾ ਸੀ ਇਹਨੂੰ ਨਾ ਕਰੋ ਹਨਾ ਇਫ ਦਾ ਬਜਟ ਇਜ਼ ਨਾਟ ਦੇ ਟ੍ਰਾਈ ਨਿਊ ਡਿਜ਼ਾਈਨ ਬਟ ਉਹੀ ਚੀਜ਼ ਅੱਜ ਤੱਕ ਵੀ ਚੱਲੀ ਆ ਰਹੀ ਹੈ ਕਿ ਡਿਜ਼ਾਈਨ ਤਾਂ ਹੀ ਪਸੰਦ ਹੈ ਤੇ ਫਿਰ ਬਹੁਤ ਵਾਇਰਲ ਹੋਇਆ ਆਪਾਂ ਨੂੰ ਉਹਦੇ 'ਚ ਇਹੋ ਜਿਹੀ ਚੀਜ਼ ਚਾਹੀਦੀ ਸੀ ਜਿਹੜਾ ਉਹਨੂੰ ਟਰਸਟਡ ਹੋਵੇ ਤੇ ਉਹਦੇ 'ਚ ਮੈਂ ਕਲਾਇੰਟ ਨੂੰ ਕਹਿ ਸਕਾਂ ਕਿ ਹਾਂ ਯਾਰ ਮੇਰੀ ਗਰੰਟੀ ਹੈ ਮੇਰੇ ਕੋਈ ਟੈਨਸ਼ਨ ਨਹੀਂ ਪਾ ਸਕਦਾ ਠੀਕ ਹੈ ਤੇ ਬਾਕੀ ਬਈ ਇਹ ਵੀ ਇਹਦੇ 'ਚ ਹੋਰ ਡਿਜ਼ਾਈਨਸ ਵੀ ਹੈਗੇ ਆ ਕਾਫੀ ਕੁਛ ਹੈ ਤੁਸੀਂ ਇਹ ਇੱਥੇ ਆਣ ਕੇ ਵੇਖ ਸਕੋ ਇਹ ਵੀ ਡਿਜ਼ਾਈਨ ਕੁਛ ਨਵਾਂ ਲੱਗ ਰਿਹਾ ਮੈਨੂੰ ਤੇ ਇਹ ਬਾਕੀ ਚਲੋ ਹੈਗੇ ਇਹ ਹੈਗੇ 18 inches ਹਨਾ ਸਾਰੇ ਜੀ ਇਹ ਸਾਰੇ ਬਾਈ ਜੀ 18 inches ਹੈ ਇਹ 18 inches ਨੇ ਬਾਈ ਸਾਰੇ ਮਤਲਬ ਤੁਸੀਂ ਇੱਥੇ ਆ ਕੇ ਆਪਣਾ ਸੱਲੇ ਹੁਣ ਇੱਧਰਲੇ ਬੰਨੇ ਆਪਾਂ ਨੰਗ ਚੱਲੇ ਨੇ 6-6 ਦੀ ਅਗਲੇ ਬੰਨੇ ਕਿਉਂਕਿ ਆਪਾਂ ਉੱਥੇ ਥੱਲੇ ਦਿਖਾਤੇ ਆ ਪਰ ਤੁਹਾਨੂੰ ਦਿਖਾ ਦਿੰਦਾ ਇੱਥੇ ਇਹਨਾਂ ਕੋਲ ਹੋਰ ਵੀ ਡਿਜ਼ਾਈਨ ਹੈਗੇ ਨੇ ਇਹ 26 inches ਆ ਫਿਰ ਹਨਾ ਜੀ 26 ਇਹ 26 inches ਪਿਆ ਤੇ ਉਹ ਕੋਈ ਹੋਰ
ਤੇ ਫਿਰ ਉਧਰ ਉਹ ਫਿਰ 26 ਆ ਹਨਾ ਉਹ ਵੀ 26 ਹੈ ਆ ਵੀ ਇਹ 26 ਇੱਕ ਆ ਵੀ ਨਵਾਂ ਆਇਆ ਕੈਡਿਲੈਕ ਦਾ 26 ਤੇ ਇਹ ਤੁਸੀਂ ਦੇਖ ਸਕਦੇ ਹੋ ਸਾਰੇ 20 ਨੇ ਬਾਈ 22 22 ਇੰਚ ਬਾਈ ਅੱਛਾ ਇਹ 22 ਆ ਗਏ ਸਾਰੇ ਠੀਕ ਹੈ ਇਹ ਕਾਫੀ ਸੋਹਣੇ ਡਿਜ਼ਾਈਨਸ ਨੇ ਇਹ ਵੀ ਤੁਸੀਂ ਦੇਖ ਸਕਦੇ ਹੋ ਤੇ ਇਹ ਮਿਸਨ ਆਪਾਂ ਪਾਇਆ ਹੋਇਆ ਜਿਹੜਾ ਉਹ ਵਾਲਾ ਹਨਾ ਨਹੀਂ ਨਹੀਂ ਤੁਹਾਡੇ ਵਾਲਾ ਆ ਵਾਲਾ ਡਿਜ਼ਾਈਨ ਹੈ ਆ ਵਾਲਾ ਇਹ ਅੱਛਾ ਫਰਕ ਆ ਥੋੜਾ ਜਿਹਾ ਹਾਂ ਥੋੜਾ ਜਿਹਾ ਫਰਕ ਹੈ ਬਾਈ ਤੁਸੀਂ ਦੇਖ ਸਕਦੇ ਹੋ ਸਿਮਿਲਰ ਜਿਹਾ ਫਰਕ ਹੈ ਇਹ ਇਦਾਂ ਆ ਤੇ ਇਹਦੇ ਥੋੜੇ ਕੱਟ ਨੇ ਉੱਥੇ ਇਹ ਮੇਰੇ ਨਾਲ ਆਪਣੀ ਪਹਿਲੀ ਫੋਰਚੂਨ ਦਾ ਪਹਿਲੇ ਵਾਲੀ ਨੂੰ ਪਿਆ ਪਹਿਲੇ ਵਾਲੀ ਨੂੰ ਤਾਂ ਹੀ ਕਰਕੇ ਆਪਾਂ 22 ਨਹੀਂ ਪਾਇਆ 22 ਨਹੀਂ ਪਾਇਆ ਸੀਗਾ ਤੇ ਇੱਧਰ ਆ ਗਏ ਥੋੜੇ ਨਵਾਂ ਕਿਹੜਾ ਕਹਿੰਦੇ ਬਾਈ ਆਇਆ ਤੁਸੀਂ ਉਹੀ ਜਿਹੜਾ ਫਾਰਮੂਲਾ ਉਹ ਪਾਇਆ ਠੀਕ ਹੈ ਇਹ ਆ ਗਏ ਇੱਧਰਲੇ ਬੰਨੇ ਫਿਰ ਇਹ ਆਫ ਰੋਡ 18 ਇੰਚ ਹੀ ਹੈ ਆਫ ਰੋਡ 18 ਇੰਚ ਮਤਲਬ ਮੈਂ ਕਈ Isuzu D-Max ਦੀ ਗੱਲ ਕਰਦੇ ਨੇ ਓਕੇ ਉਹਦੇ ਚ ਲੋਕਾਂ ਨੂੰ ਹੁੰਦਾ ਕੀ ਆ ਥੋੜੇ ਚੌੜੇ ਟਾਇਰ ਕਿਉਂਕਿ ਉਹ ਗੱਡੀ ਲੋਡਿੰਗ ਵਾਲੀ ਹੁੰਦੀ ਹੈ ਤੇ ਵੱਡੇ ਵੀਲਸ ਨਾ ਪਾ ਕੇ ਮੋਟੀ ਗੁੱਡੀ ਦੇ ਟਾਇਰ ਪਾ ਕੇ ਉਹ ਵੀ ਇੱਕ ਆਪਣਾ ਇੱਕ ਟੇਸਟ ਹੈ ਉਹਦੇ ਵਾਸਤੇ ਇਸ ਵਾਰੀ ਮੈਨੂੰ ਇਹ ਖਾਣਾ ਜ਼ਿਆਦਾ ਭਰਿਆ ਲੱਗਣ ਡਿਆ ਵੀ ਤੁਹਾਡੀ ਗੱਲ ਖਣੋਗੇ ਜਿਹੜੀ ਵੱਡੀਆਂ ਗੱਡੀਆਂ ਦੀ ਡਿਮਾਂਡ ਜ਼ਿਆਦਾ ਵੱਧ ਗਈ ਹੈ ਨਾ ਭਾਜੀ ਤੁਹਾਨੂੰ ਦੱਸਿਆ ਕਿ ਮੈਕਸਿਮਮ ਸੈਲਿੰਗ ਮਹਿੰਦਰਾ ਹੈ ਤੇ ਮਹਿੰਦਰਾ ਚ ਕੋਈ ਛੋਟਾ ਲੋਏ ਪਾ ਕੇ ਉਦਾਂ ਹੀ ਰਾਜੀ ਨਹੀਂ ਹੁੰਦਾ ਨਹੀਂ ਹੈਗਾ ਤੇ ਇਹ ਵੀ ਬਾਈ ਤੁਸੀਂ ਦੇਖ ਸਕਦੇ ਹੋ ਸਾਰੇ ਤਰ੍ਹਾਂ ਦੇ ਡਿਜ਼ਾਈਨਸ ਅਵੇਲੇਬਲ ਹੁੰਦੇ ਆ ਕ੍ਰੋਮ ਦੂਜੇ ਠੀਕ ਹੈ ਬਲੈਕ ਵੀ ਕਹਿ ਸਕਦੇ ਹੋ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਤੇ ਕਿੰਨੇ ਜ਼ਬਰਦਸਤ ਡਿਜ਼ਾਈਨ ਹੈ ਇਹ ਵੀ ਲਾਈਕ ਮੇਰੇ ਸਾਨੂੰ ਲੱਗਦਾ ਨਵਾਂ ਲੱਗਦਾ ਮੈਨੂੰ ਪਹਿਲਾਂ ਸੀਗਾ ਤੇ ਬਾਕੀ ਇਹ ਵੀ ਤੁਸੀਂ ਦੇਖਦੇ ਕਾਫੀ ਤਰ੍ਹਾਂ ਦੇ ਡਿਜ਼ਾਈਨ ਤੁਹਾਨੂੰ ਉੱਥੇ ਮਿਲ ਜਾਣਗੇ ਵੀ ਜਿਹੜੇ ਜਿਹੜੇ ਇੱਥੇ ਅਵੇਲੇਬਲ ਹੈਗੇ ਆ ਤੇ ਜਸਟ ਤੁਸੀਂ ਇਹਦੇ 'ਚ ਬਲੈਕ ਵੀ ਆਉਂਦਾ ਜਿਹੜੇ ਕੋਈ ਪੁੱਛਦੇ ਹੁੰਦੇ ਹਨਾ ਬਲੈਕ ਅਵੇਲੇਬਲ ਆ ਨਹੀਂ ਅਵੇਲੇਬਲ ਇਹ ਆਈ ਥਿੰਕ ਇੱਥੇ ਫੋਰਚੂਨਰ ਦਾ ਖਾਨਾ ਸੀਗਾ ਡੇਵਰ ਦਾ ਆ ਗਿਆ ਬਾਈ ਉਹ ਵਾਲੇ ਨੇ ਸਾਰੇ ਸਾਰੇ ਠੀਕ ਹੈ ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਹੋਰ ਵੀ ਇੱਥੇ ਕਾਫੀ ਡਿਜ਼ਾਈਨ ਜਿਹੜੇ ਸਪੋਰਟੀ ਲੁੱਕ ਦੇ ਵਿੱਚ ਜਿਹੜੇ ਉਹ ਵੀ ਅਵੇਲੇਬਲ ਹੈ ਇੱਥੇ ਠੀਕ ਹੈ ਇਹ ਇੱਕ ਨਵਾਂ 4 ਆਇਆ ਹੋਇਆ ਇਹ ਵੀ ਡਿਜ਼ਾਈਨ ਨਵਾਂ ਹੈ ਇਹ ਚਲੋ ਪਹਿਲਾਂ ਦਾ ਸੀਗਾ ਤੇ ਕੁਛ ਤੇ ਮੈਨੂੰ ਵੀ ਯਾਦ ਆ ਇਹਨਾਂ ਕਿ ਅਸੀਂ ਥੋੜੇ ਚਿਰ ਬਾਅਦ ਆਏ ਹਾਂ ਵੈਸੇ ਪਰ ਫਿਰ ਵੀ ਮੈਨੂੰ ਯਾਦ ਹੈ ਤੇ ਕੁਛ ਹੈਗੀਆਂ ਚੀਜ਼ਾਂ ਤੁਸੀਂ ਭਾਜੀ ਬਿਜ਼ੀ ਬਹੁਤ ਰਹੇ ਹੋ ਚਲੋ ਹੁਣ ਕੰਮ ਵੀ ਜ਼ਰੂਰੀ ਰਹਿਣਾ ਕੀ ਕਰੇ ਬੰਦਾ ਇਹ ਆ ਗਏ ਓਰੀਜਨਲ ਹਨਾ ਹਾਂਜੀ ਇਹ ਓਰੀਜਨਲ ਹੈ ਜੀ ਇਹ ਓਰੀਜਨਲ ਫਿਊਲ ਆ ਬਾਈ ਦਿਸ ਇਜ਼ 20x22x10 ਓਕੇ ਇਹ 22x12 ਅੱਛਾ ਇਹ ਵੀ ਫਰਕ ਹੈ ਇਹ ਵੀ ਫਰਕ ਹੈ ਕਿ 22x12 ਥੋੜਾ ਜਿਹਾ ਜ਼ਿਆਦਾ ਮੁਸ਼ਕਲ ਹੋ ਜਾਂਦਾ ਰੂਬੀਕੋਨ ਨੂੰ ਜ਼ਿਆਦਾ ਚੱਲਦਾ ਹੈ ਬਟ ਆਪਣੇ ਲੋਕੀ ਥਾਰ ਨੂੰ ਵੀ ਪਾ ਲੈਂਦੇ ਨੇ ਤੇ ਉਹਦੇ ਨਾਲ ਤਾਂ ਇਹੀ ਡਿਜ਼ਾਈਨ ਆਪਾਂ 22x12 ਚ ਇੱਕ ਹੋਰ ਕੱਢਿਆ ਹੋਇਆ ਓਕੇ ਹੋਰ ਇਹ ਡਿਸ਼ ਇਹ ਵੀ ਅੱਜ ਕੱਲ ਦਾ ਨਵਾਂ ਟ੍ਰੈਂਡ ਇਹ ਮੈਨੂੰ ਸੋਹਣਾ ਲੱਗਦਾ ਵੈਸੇ ਪਤਾ ਨਹੀਂ ਕਿਉਂ ਮੈਂ ਸਮਝਦਾ ਕਿ ਜੀਪਸ ਨੂੰ ਜਾਂ ਉਹਨਾਂ ਨੂੰ ਇਹ ਚੀਜ਼ ਜ਼ਿਆਦਾ ਸੋਹਣੀ ਲੱਗਦੀ ਹੈ ਬਾਹਰ ਬੜੀ ਟ੍ਰੈਂਡ ਚ ਇਹ ਚੀਜ਼ ਮਤਲਬ ਬਾਹਰ ਲਿਖਣ ਦੀ ਪਹਿਲੇ ਐਕਚੁਅਲੀ ਕੀ ਹੈ ਨਾ ਦੇਖੋ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਇੰਸਟਾਗ੍ਰਾਮ ਤੇ ਕੈਨੇਡਾ ਚ ਆਪਣੇ ਭਰਾ ਬਹੁਤ ਬੈਠੇ ਨੇ ਰੂਬੀਕੋਨ ਇਜ਼ ਵਨ ਆਫ ਦਾ ਫੇਵਰਿਟ ਵਹੀਕਲਸ ਹੈ ਤੇ ਉਹਦੇ ਵਿੱਚ ਜਦ ਇਹ ਪੈਣਾ ਸ਼ੁਰੂ ਹੋਇਆ ਤੇ ਆਪਣੇ ਇੱਥੇ ਵੀ ਟ੍ਰੈਂਡ ਆ ਗਿਆ ਹੁਣ ਉਹ ਟ੍ਰੈਂਡ ਚੱਲ ਰਿਹਾ ਹੈ ਹੁਣ ਉਹ ਟ੍ਰੈਂਡ ਚੱਲ ਰਿਹਾ ਹੈ ਇਹਦਾ ਵੀ ਬਹੁਤ ਰਨਿੰਗ ਹੈ ਬਟ ਅਗੇਨ ਹਰ ਇੱਕ ਦਾ ਹਰ ਇੱਕ ਬੰਦਾ ਇਹਨਾਂ ਟਾਇਰ ਬਾਹਰ ਕੱਢ ਕੇ ਰਾਜੀ ਨਹੀਂ ਹੁੰਦਾ ਜਿਵੇਂ ਆਪਾਂ ਹੁੰਦੇ ਕਿ ਹਰ ਇੱਕ ਦਾ ਟੇਸਟ ਹੈ ਟੇਸਟ ਹੈ ਇਹ ਬਾਈ ਜਿਸ ਤੁਸੀਂ ਦੇਖ ਸਕਦੇ ਹੋ ਵੀ ਇਸ ਚੀਜ਼ ਦਾ ਫਰਕ ਹੈ ਇਹ ਡਾਈਮੈਂਸ਼ਨਸ ਦਾ ਇਹਦੀ ਡਾਈਮੈਂਸ਼ਨ ਦਾ ਇਹ ਫਰਕ ਹੈ ਤੇ ਇੱਧਰ ਆ ਜੀ ਇਹ ਸਕਾਰਪੀਓ ਦੇ ਆ ਗਿਆ ਆਈ ਥਿੰਕ ਹਨਾ ਨਵੀਂ ਸਕਾਰਪੀਓ ਵਾਲੇ ਬਾਈ ਕਿਹੜੇ ਸਕਾਰਪੀਓ ਕਲਾਸਿਕ ਹਾਂਜੀ ਇਹੀ ਹੈ ਇਹ ਸਾਰੇ ਉਹੀ ਨੇ ਇਹ ਤੁਸੀਂ ਦੇਖ ਸਕਦੇ ਸਾਰੇ ਡਿਜ਼ਾਈਨ ਸਕਾਰਪੀਓ ਲਈ ਜਾਂ ਹੋਰ ਤੇ ਹੋਰ ਕਿਹੜੀ ਕਿਹੜੀ ਗੱਡੀ ਨੂੰ ਪੈ ਜਾਂਦੇ 20 ਇੰਚ ਹੀ ਆਲਮੋਸਟ ਹਰ ਕਾਰ ਵਾਸਤੇ ਅਵੇਲੇਬਲ ਸਾਰੇ ਵਾਸਤੇ ਅਵੇਲੇਬਲ ਇਹ ਵੀ ਬਾਈ ਅਗਲੇ ਬੰਨੇ ਆ ਗਏ ਇੱਧਰ ਡਿਜ਼ਾਈਨ ਆ ਗਏ ਇੱਧਰ ਹੋਰ ਡਿਜ਼ਾਈਨ ਆ ਗਏ ਇਹ ਵੀ ਡਿਜ਼ਾਈਨ ਸੋਹਣਾ ਹੈ ਇਹ ਕਾਫੀ ਸੋਹਣਾ ਲੱਗ ਰਿਹਾ ਮੈਨੂੰ ਹਾਂਜੀ ਤੇ ਇਹ ਕਾਫੀ ਸੋਹਣਾ ਹੈ ਇਹ ਚਲੋ ਪਹਿਲਾਂ ਦਾ ਸੀਗਾ ਤੇ ਹੋਰ ਵੀ ਇੱਥੇ ਡਿਜ਼ਾਈਨ ਜਿਹੜੇ ਨੇ ਕੁਝ ਨਵੇਂ ਆਏ ਹੈਗੇ ਦੈਟਸ ਅ ਨਿਊ ਡਿਜ਼ਾਈਨ ਹਾਂ ਉਹ ਵੀ ਨਵਾਂ ਹੈ ਆਫ ਰੋਡ ਦੇ ਵਿੱਚ ਹੁਣ ਕੰਟਰਾ ਦੇ ਨਾਲ ਹੀ ਦੋ ਤਿੰਨ ਆਫ ਰੋਡ ਤੇ ਅਸੀਂ ਡਿਜ਼ਾਈਨ ਹੋਰ ਕੱਢੇ ਹੋਰ ਹੁਣ ਬਈ ਇੱਕ ਚੀਜ਼ ਤੁਸੀਂ ਵੀ ਫੀਲ ਕਰ ਸਕਦੇ ਤੁਸੀਂ ਨੋਟ ਵੀ ਕੀਤੀ ਹੋਊਗੀ ਜਿਹੜੇ ਬੰਦੇ ਚਲੋ ਏਸੀ ਦੀ ਰੱਖਦੇ ਆ ਇਨਫੋਰਮੇਸ਼ਨ ਜਿਹੜਾ ਕਿ ਜਸਟ ਇੱਕ ਉਦਾਂ ਨਹੀਂ ਵੇਖ ਰਹੇ ਨੌਲੇਜ ਨੂੰ ਵੇਖ ਰਹੇ ਨੇ ਤੁਹਾਨੂੰ ਇੱਕ ਚੀਜ਼ ਦਿਖਾਉਣਾ ਮੈਂ ਚਲੋ ਇੱਥੋਂ ਦਿਖਾ ਦੇਣਾ ਇਦਾਂ ਹੀ ਤੁਸੀਂ ਇੱਥੋਂ ਦੇਖ ਸਕਦੇ ਹੋ ਇਹ ਪੂਰਾ ਪਲੇਨ ਹੈ ਡਾਇਰੈਕਟ ਹੈ ਠੀਕ ਹੈ ਇਹ ਕਰਵ ਆ ਗਿਆ ਠਾਂ ਨੂੰ ਅੰਦਰ ਨੂੰ ਠੀਕ ਹੈ ਉਹ ਥੋੜਾ ਘੱਟ ਹੈ ਉਹ ਹੋਰ ਵੱਧ ਗਿਆ ਠੀਕ ਹੈ ਇਹ ਫੇਰ ਘੱਟ ਹੈ ਠੀਕ ਹੈ ਉਹ ਵੱਧ ਗਏ ਇਹਨੂੰ ਆਪਾਂ ਵੈਸੇ ਰਮਨ ਭਾਈ ਇਹਨਾਂ ਨੂੰ ਅਲੋਇਜ਼ ਨੂੰ ਕੀ ਕਹਿੰਦੇ ਸਪੈਸ਼ਲ ਕਨਕੇਵ ਸੀਰੀਜ਼ ਹੁੰਦੀ ਹੈ ਅੱਜ ਕੱਲ ਮੈਕਸਿਮਮ ਰਨਿੰਗ ਹੈ ਪਹਿਲੇ ਟਾਈਮ ਸੀਗਾ ਜਦ ਲੋਕੀ ਫਲੈਟ ਡਿਜ਼ਾਈਨ ਪਸੰਦ ਕਰਦੇ ਸੀਗੇ ਦੈਨ ਦੇਰ ਵਾਸ ਅ ਸੀਰੀਜ਼ ਕੀ ਲੋਕਾਂ ਨੂੰ ਪਸੰਦ ਆਇਆ ਕਿ ਆ ਟਾਇਰ ਥੋੜੇ ਜਿਹੇ ਜਿਵੇਂ ਸਫਾਰੀ 'ਚ ਆਪਾਂ ਦੇਖਦੇ ਸੀਗੇ ਡੂੰਘਾ ਪਾ ਕੇ ਟਾਇਰ ਬਾਹਰ ਆਉਂਦਾ ਸੀਗਾ ਐਸਯੂਵੀਜ਼ ਦੇ ਵਿੱਚ ਜ਼ਿਆਦਾਤਰ ਕਨਕੇਵ ਅਲੋਇਜ਼ ਹੀ ਪਸੰਦ ਕੀਤੇ ਜਾਂਦੇ ਆ ਤੇ ਮੈਨਸੂਰੀ ਵਾਸ ਵਨ ਆਫ ਇਟਸ ਕਾਈਂਡ ਹੈ ਨਾ ਇਹ ਆਪਣੇ ਵਾਸਤੇ ਇੱਕ ਡਿਫਰੈਂਟ ਕਨਸੈਪਟ ਕੱਢਿਆ ਸੀ ਉਸ ਟਾਈਮ ਫਲੋਟਿੰਗ ਕੈਪਸ ਦੇ ਵਿੱਚ ਤੇ ਅੱਜ ਜੇ ਆਪਾਂ ਬਾਕੀ ਗੱਡੀਆਂ ਦੀ ਗੱਲ ਕਰੋ ਮੈਕਸਿਮਮ ਕਨਕੇਵ ਡਿਜ਼ਾਈਨਸ ਦਾ ਟੇਸਟ ਹੈ ਬਾਕੀ ਬਾਈ ਜੀ ਦੇਖੋ ਜਦ ਤੁਸੀਂ 100 ਡਿਜ਼ਾਈਨ 'ਚ ਸਿਲੈਕਟ ਕਰਨਾ ਹੋਵੇ ਨਾ ਤੇ ਫਿਰ ਹਰ ਕਸਟਮਰ ਦਾ ਆਪਦਾ ਇੱਕ ਟੇਸਟ ਹੁੰਦਾ ਤੇ ਇਹ ਉਹ ਕੱਪੜੇ ਵਾਲਾ ਹਿਸਾਬ ਹੈ ਪਵਾ ਕੇ ਦੇਖ ਲਓ ਤੇ ਪਸੰਦ ਆ ਜਾਂਦਾ ਨਹੀਂ ਤਾਂ ਇਦਾਂ ਦਾ ਜੋ ਮਰਜ਼ੀ ਸੋਚੀ ਜੋ ਇਹ ਵੀ ਗੱਲ ਹੈ ਇਸ ਕਰਕੇ ਬਾਈ ਇਹ ਸਾਰੀਆਂ ਚੀਜ਼ਾਂ ਆ ਗਈਆਂ ਜਸਟ ਅਪਡੇਟਡ ਵਲੌਗ ਹੈ ਜ਼ਿਆਦਾ ਅਸੀਂ ਤੁਹਾਨੂੰ ਇਨਫੋਰਮੇਸ਼ਨ ਹੀ ਦੇ ਰਹੇ ਹਾਂ ਇਹ ਸਾਰੇ ਡਿਜ਼ਾਈਨ ਇੱਥੇ ਹੋਰ ਵੀ ਨਵੇਂ ਆਏ ਨੇ ਕਾਫੀ ਕੁਝ ਆਇਆ ਇਹ ਛੋਟੇ ਸਾਈਜ਼ ਆ ਗਿਆ ਆਈ ਥਿੰਕ ਹਨਾ ਹਾਂਜੀ ਹਾਂਜੀ
ਦੇਖੋ ਟਾਇਰ ਦੀ ਕੰਪੈਟੀਬਿਲਟੀ ਇਜ਼ ਵਨ ਕੁਐਸਚਨ ਥੱਲੇ ਆਪਾਂ ਉਹੀ ਚੀਜ਼ ਦੇਖ ਰਹੇ ਸੀਗੇ ਕਿ ਆਪਾਂ ਇੱਕ ਟਾਇਰ ਪਾਇਆ ਉਹਦੇ ਨਾਲ ਉੱਚਾ ਲੱਗ ਰਿਹਾ ਉਹੀ ਦੂਜੇ ਟਾਇਰ ਨਾਲ ਘੱਟ ਨਹੀਂ ਲੱਗ ਰਿਹਾ ਹਮੇਸ਼ਾ ਕੀ ਹੁੰਦਾ ਕਲਾਇੰਟ ਕਦੀ ਵਾਰ ਆਪ ਸੋਚ ਕੇ ਆਉਂਦਾ ਕਿ ਯਾਰ ਮੈਂ ਇਹ ਟਾਇਰ ਪਾਉਣਾ ਫਿਰ ਅਸੀਂ ਵੀ ਜ਼ਿਆਦਾ ਨਹੀਂ ਕਹਿ ਪਾਉਂਦੇ ਬਟ ਯੈਸ ਜੇ ਕਿਤੇ ਉਹ ਗਲਤ ਕਰ ਰਿਹਾ ਹੋਵੇ ਜਿਵੇਂ ਰਾਤੀ ਉਹ ਸੁਖਮਨ ਮੇਰਾ ਗਲਤ ਕਰ ਰਿਹਾ ਸੀ ਮੈਂ ਉਹਨੂੰ ਰੋਕਦਾ ਮੈਂ ਕਿਹਾ ਵੀਰੇ ਨਾ ਕਰ ਇਹ ਗੱਡੀ ਖਰਾਬ ਕਰੇਗਾ ਐਂਡ ਦ ਰਿਜ਼ਲਟ ਵਾਸ ਦੇਅਰ ਰਿਜ਼ਲਟ ਮੈਂ ਅੱਛਾ ਇੱਕ ਕਹਿਣਾ ਤੇ ਇੱਕ ਦਿਖਾ ਕੇ ਜਸਟੀਫਾਈ ਕਰਨਾ ਮੇਰਾ ਕੰਮ ਹੁੰਦਾ ਮੈਂ ਕਹਿ ਤਾਂ ਦਿੰਦਾ ਬਟ ਦਿਖਾ ਕੇ ਜਸਟੀਫਾਈ ਵੀ ਕਰ ਦਿੰਦਾ ਯਾ ਦੇਖ ਲੈ ਪਰ ਆਹ ਫਰਕ ਹੈ ਜਦ ਸਾਹਮਣੇ ਅੱਖਾਂ ਦੇ ਸਾਹਮਣੇ ਚੀਜ਼ ਆ ਜਾਂਦੀ ਹੈ ਫਿਰ ਕਸਟਮਰ ਨੂੰ ਵੀ ਹੁੰਦਾ ਕਿ ਨਹੀਂ ਯਾਰ ਇਹ ਚੀਜ਼ ਠੀਕ ਹੈ ਤੇ ਦੈਟ ਇਜ਼ ਉਹੀ ਚੀਜ਼ ਖੱਟੀ ਹੈ ਬਾਈ ਆਪਾਂ ਲੋਕ ਇਸੇ ਕਰਕੇ ਟਰੱਸਟ ਕਰਦੇ ਨੇ ਸਾਡੇ ਤੇ ਕਿ ਮੈਂ ਕਦੀ ਗਲਤ ਗਾਈਡ ਕਿਸੇ ਨੂੰ ਗਾਈਡ ਕੀਤੀ ਵੀ ਨਹੀਂ ਹੈਗੀ ਠੀਕ ਹੈ ਤੇ ਆ ਜਾਓ ਬਾਈ ਹੁਣ ਤੁਹਾਨੂੰ ਐਕਚੁਅਲੀ ਦੱਸਾਂਗੇ ਵੀ ਪ੍ਰਾਈਸ ਜਿਹੜੀ ਐਕਚੁਅਲੀ ਗੱਲ ਆ ਵੀ ਕਿੰਨਾ ਕਿ ਉਹ ਐਗਜ਼ੈਕਟ ਨਹੀਂ ਆਈਡੀਆ ਜਸਟ ਕਿਉਂਕਿ ਇਹ ਇੱਕ ਲਾਈਕ ਮਾਰਕੀਟ ਹੈ ਜਿਹਦੇ ਵਿੱਚ ਬਹੁਤ ਕੁਛ ਹੈ ਇੱਦਾਂ ਕਿ ਅੱਗੇ ਦੋ ਚਾਰ ਮੇਰੇ ਫਰੈਂਡਸ ਨਾਲ ਮੇਰੀ ਵੀ ਇਸ ਚੀਜ਼ 'ਤੇ ਬਹਿਸ ਹੋਈ ਹੈ ਅਤੇ ਮੈਂ ਤੁਹਾਨੂੰ ਉਹ ਵੀ ਕਲੀਅਰ ਕਰਾਂ ਥੱਲੇ ਜਾ ਕੇ ਜਸਟ ਅਤੇ ਦੋਸਤੋ ਫਾਈਨਲੀ ਤੁਸੀਂ ਦੇਖਿਆ ਕਿ ਇਹ ਦੋਵੇਂ ਗੱਡੀਆਂ ਜਿਹੜੀਆਂ ਨੇ ਤੁਹਾਨੂੰ ਸਪੈਸ਼ਲ ਤੁਹਾਡੇ ਲਈ ਇਹ ਤਾਂ ਡਿਮਾਂਡ 'ਤੇ ਮੰਗਾਈ ਆ ਫਿਟਿੰਗ ਪਹਿਲਾਂ ਦੀ ਕੀਤੀ ਹੋਈ ਸੀਗੀ ਇਹ ਜਿਹੜੀ ਬਾਈ ਉਹਨਾਂ ਨੇ ਲੇਟੈਸਟ ਕੀਤੀ ਹੈ ਡਿਮਾਂਡ ਤੁਹਾਡੀ ਜ਼ਿਆਦਾ ਸੀ ਕਿਉਂਕਿ ਸਕੋਰਪੀਓ ਦਾ ਵਲੋਗ ਕਿਤੇ ਵੀ ਅਵੇਲੇਬਲ ਨਹੀਂ ਹੈ ਅਤੇ ਕਿਸੇ ਨੇ ਪਾਇਆ ਵੀ ਨਹੀਂ ਗਾ ਅਤੇ ਇਸ ਕਰਕੇ ਉਹ ਚੀਜ਼ ਸੀ ਬਾਕੀ ਸਾਰਾ ਕੁਛ ਇੱਥੇ ਮਿਲ ਜੂਗਾ ਫਿਟਿੰਗ ਤੁਸੀਂ ਦੇਖ ਲਈ ਤੁਹਾਨੂੰ ਬਹੁਤ ਤਰੀਕੇ ਨਾਲ ਗਾਈਡ ਹੋ ਗਿਆ ਆਈ ਨੋ ਕੁਛ ਚੀਜ਼ਾਂ ਹਰੇਕ ਦਾ ਕਨਸੈਪਸ਼ਨ ਅਸੀਂ ਨਹੀਂ ਕਲੀਅਰ ਕਰ ਸਕਦੇ ਉਹ ਤੁਸੀਂ ਬਾਈਕ ਕੋਲ ਇੱਥੇ ਆਇਓ ਫੋਨ 'ਤੇ ਵੀ ਮੈਂ ਨਹੀਂ ਕਹੂੰਗਾ ਕਿਉਂਕਿ ਬਹੁਤ ਜ਼ਿਆਦਾ ਆਉਂਦੇ ਨੇ ਅਤੇ ਉੱਥੇ ਟਾਈਮ ਵੀ ਦਿਨੇ ਨਹੀਂ ਦਿੱਤਾ ਜਾਂਦਾ ਅਤੇ ਰਮਨ ਬਾਈ ਹੁਣ ਜਿਹੜੀ ਮੇਨ ਮੁੱਦੇ ਦੀ ਗੱਲ ਆਪਾਂ ਕਰ ਲਈਏ ਵੀ ਪੈਸੇ ਤੋਂ ਵੱਡਾ ਕੁਛ ਨਹੀਂ ਹੈ ਨਾ ਮਤਲਬ ਜਿਹੜੀ ਗੱਲ ਹੈ ਹਰੇਕ ਬੰਦੇ ਦੇ ਦਿਮਾਗ 'ਚ ਹੁੰਦਾ ਆਈ ਨੋ ਕਿ ਇਹ ਬਹੁਤ ਚੀਜ਼ਾਂ ਵੇਰੀ ਕਰਦੀਆਂ ਨੇ ਕੁਛ ਮੇਰੇ ਜਿਹੜੇ ਦੋਸਤ ਐਕਚੁਅਲੀ ਮੈਂ ਗੱਲ ਕਰਦਾ ਸੀ ਵੀ ਨਾਰਾਜ਼ ਹੋ ਕੇ ਹੈ ਨਾ ਕਈ ਵਾਰੀ ਤੁਸੀਂ ਆਉਂਦੇ ਹੋ ਨਾਰਾਜ਼ ਵੀ ਹੁੰਦੇ ਹੋ ਬਾਈ ਉਹਦੇ ਲਈ ਸੌਰੀ ਪਰ ਗੱਲ ਇੱਕ ਇਹ ਆਉਂਦੀ ਹੈ ਵੀ ਉਹ ਕਿਸੇ ਬੰਦੇ ਨੇ ਕਿਸੇ ਦੇ ਦਿਮਾਗ 'ਚ ਕੋਈ ਗਲਤ ਚੀਜ਼ ਵਾੜਤੀ ਲਾਈਕ ਕਈ ਵਾਰੀ ਕੋਈ ਬੰਦਾ ਕਹਿ ਦਿੰਦਾ ਜੀ ਮੈਂ ਇਹਦੀ ਗਰੰਟੀ ਦਿੰਦਾ ਮੈਂ ਇਹ ਦਿੰਦਾ ਉਹ ਤੁਹਾਨੂੰ ਰੇਟ ਵੀ ਉਹਦਾ ਜ਼ਿਆਦਾ ਕਈ ਵਾਰੀ ਲਾ ਜਾਂਦਾ ਠੀਕ ਹੈ ਕੁਛ ਵੀ ਕਰ ਜਾਂਦਾ ਪਰ ਜੇ ਤੁਸੀਂ ਇੱਥੇ ਆਉਂਦੇ ਹੋ ਤੁਸੀਂ ਮੈਨੂੰ ਵੀ ਫੋਨ ਕਰਦੇ ਹੋ ਹੈ ਨਾ ਸਾਡੀ ਮੇਰੀ ਰਮਨ ਬਾਈ ਨਾਲ ਵੀ ਇੱਕੋ ਹੀ ਇੱਕ ਗੱਲ ਹੁੰਦੀ ਆ ਵੀ ਅਸੀਂ ਕਿਸੇ ਨੂੰ ਗਲਤ ਗਾਈਡ ਨਾ ਕਰੀਏ ਠੀਕ ਹੈ ਕਿਸੇ ਨੇ ਸਾਡੇ ਕੋਲ ਪਵਾਉਣੇ ਆ ਨਹੀਂ ਪਵਾਉਣੇ ਉਹ ਬਾਅਦ ਵਾਲੀ ਗੱਲ ਆ ਗਈ ਹੈ ਨਾ ਵੀ ਕਿਸੇ ਦੀ ਸੈਟਿਸਫੈਕਸ਼ਨ ਹੋਈ ਹੈ ਕਿਸੇ ਨਹੀਂ ਹੋਈ ਇੱਕ ਗੱਲ ਮੋਟੀ ਜੀ ਮੈਂ ਦੱਸ ਦਿੰਦਾ ਕਿ ਇੱਕ ਡਿਜ਼ਾਈਨ 'ਚ ਜਦੋਂ ਫਰਕ ਪੈਂਦਾ ਨਾ ਉਹਦੇ ਨਾਲ ਉਹਦਾ ਸਾਰਾ ਕੋਈ ਫਰਕ ਪੈਂਦਾ ਅਗਲੇ ਬੰਨੇ ਜੇ ਕੋਈ ਬ੍ਰਾਂਡ ਹੈ ਅਤੇ ਨੋਰਮਲ ਹੈ ਉਹਦੇ 'ਚ ਵੀ ਫਰਕ ਪੈ ਜਾਣਾ ਹੈ ਨਾ ਅਤੇ ਹੁਣ ਤੁਸੀਂ ਵਧੀਆ ਤਰੀਕੇ ਨਾਲ ਥੋੜ੍ਹਾ ਇੱਕ ਮੋਟਾ ਜਿਹਾ ਗਾਈਡ ਕਰ ਦਿਓ ਵੀ ਉਹ ਕਨਫਿਊਜ਼ਨਸ ਕਿਉਂ ਹੁੰਦੀਆਂ ਨੇ ਪਿਛਲੇ ਇੱਕ ਜਾਂ ਦੋ ਮਹੀਨਿਆਂ 'ਚ ਦੋ ਵਾਰੀ ਗੱਲ ਹੋਈ ਹਾਂ ਦੋਨੋਂ ਵਾਰ ਮੇਰਾ ਤੁਹਾਨੂੰ ਜਸਟੀਫਾਈ ਕਰਨਾ ਮੇਰਾ ਫਰਜ਼ ਸੀਗਾ ਜਿਵੇਂ ਤੁਸੀਂ ਯੂ ਰਾਈਟਲੀ ਸੈਡ ਕਿ ਜੇ ਡਿਜ਼ਾਈਨ ਦਾ ਫਰਕ ਆ ਗਿਆ ਮੋਬਾਈਲ ਫੋਨ ਹੈ 14 ਚੱਲ ਰਿਹਾ 13 ਦਾ ਪ੍ਰਾਈਸ ਘੱਟ ਹੋਣਾ ਹੀ ਹੋਣਾ ਹੋਣਾ ਜੇ ਲੇਟੈਸਟ ਡਿਜ਼ਾਈਨ ਆਏਗਾ ਮਹਿੰਗਾ ਹੋਏਗਾ ਫਿਰ ਬ੍ਰਾਂਡ ਟੂ ਬ੍ਰਾਂਡ ਵੇਰੀ ਕਰਦਾ ਸਾਡੇ ਕੋਲ 4-5 ਬ੍ਰਾਂਡਸ ਮੈਂ ਕਿਸੇ ਬ੍ਰਾਂਡ ਦਾ ਨਾਮ ਨਹੀਂ ਲਵਾਂਗਾ ਕੁਛ ਬ੍ਰਾਂਡਸ ਦੇ ਪ੍ਰਾਈਸਿਸ ਸਸਤੇ ਨੇ ਉਹ ਚਾਈਨੀਜ਼ ਨੇ ਜਿਵੇਂ ਤੁਹਾਨੂੰ ਮੈਂ ਉਹ ਕੌਂਟਰਾ ਦੀ ਸਟੋਰੀ ਦੱਸੀ ਸੇਮ ਇਹਦੇ 'ਚ ਹੈਗਾ ਆਰਪੀਐਮ ਹੋਏਗਾ ਫਾਰਮੂਲਾ ਹੋਏਗਾ ਐਕਸਪੈਂਸਿਵ ਹੋਏਗਾ ਵੀਰੇ ਟਰਸਟਡ ਕੰਪਨੀਜ਼ ਹਨ ਸਸਤਾ ਕੰਮ ਕਰਨਾ ਸਾਨੂੰ ਦੱਸ ਕੇ ਕਰੋ ਕਿ ਵੀਰੇ ਸਸਤਾ ਚਾਹੀਦਾ ਸੀ ਤੁਹਾਨੂੰ ਉਹੀ ਚੀਜ਼ ਦੇਵਾਂਗੇ ਬਟ ਮੈਂ ਪ੍ਰਮੋਟ ਨਹੀਂ ਕਰਦਾ ਹੈਵਿੰਗ ਸੈਡ ਦੈਟ ਇੱਕ ਚੀਜ਼ ਵੀਰੇ ਮੈਂ ਕਦੀ ਵੀ ਨਹੀਂ ਕਹੀ ਕਿ ਮੈਂ ਸਸਤਾ ਵੇਚਦਾ ਮੈਂ ਕੁਆਲਿਟੀ ਵੇਚਦਾ ਇਹ ਮੈਂ ਠੋਕ ਕੇ ਕਹਿੰਦਾ ਸਸਤਾ ਵਰਡ ਹੀ ਆਪਣੇ ਆਪ 'ਚ ਇੱਕ ਧੋਖਾ ਹੈ ਕੋਈ ਚੀਜ਼ ਸਸਤੀ ਨਹੀਂ ਹੁੰਦੀ ਜੇ ਕੁਆਲਿਟੀ ਹੋਏਗੀ ਤਾਂ ਮਹਿੰਗਾ ਹੋਏਗਾ ਕੁਆਲਿਟੀ ਨਹੀਂ ਹੋਏਗੀ ਉਹ ਸਸਤਾ ਹੋਏਗਾ ਸਿੰਪਲ ਐਸ ਦੈਟ ਬਾਕੀ ਮੇਰੇ ਭਰਾ ਬਹੁਤ ਸਿਆਣੇ ਨੇ ਸਾਰਿਆਂ ਨੂੰ ਅੱਜ ਇਹ 'ਚ ਪਤਾ ਲੱਗ ਜਾਂਦਾ ਕੋਈ ਮਿਸਕਨਸੈਪਸ਼ਨ ਕ੍ਰੀਏਟ ਕਰ ਦੇਵੇ ਐਗਜ਼ਾਮਪਲ ਆਇਆ ਤੁਸੀਂ ਹੁਣ ਜਿੱਦ ਹੈ ਹੁਣੀਆਂ ਨਾ ਕਿ ਆਪਾਂ ਇਹਦੀ ਦੀ ਗਰੰਟੀ ਦੇ ਦਿੱਤੀ ਮੇਰੇ ਆਫੀਸ਼ੀਅਲ ਸਟੇਟਮੈਂਟ ਕਿੱਥੇ ਹੈ ਮੈਨੂੰ ਉਹ ਦਿਖਾ ਦੇ ਮੈਂ ਜੋ ਕਹੋਗੇ ਮੈਂ ਦੇਂਦਾ ਮੈਨੂੰ ਕਿਸੇ ਵੈਬਸਾਈਟ 'ਤੇ ਕਿਸੇ ਕੰਪਨੀ ਦਾ ਐਗਜ਼ਾਮਪਲ ਪਿੱਛੇ ਸਾਡਾ ਕੇਸ ਹੋਇਆ ਇੱਕ ਆਪਣੇ ਭਰਾ ਨੇ ਕਿਹਾ ਯਾਰ ਮੈਨੂੰ ਇਹ ਬ੍ਰਾਂਡ ਦੀ ਗਰੰਟੀ ਮਿਲਦੀ ਹੈ ਫਟੇ ਫਟੇ ਦੀ ਮੈਂ ਕਿਹਾ ਵੀਰੇ ਵੈਬਸਾਈਟ 'ਤੇ ਦੱਸ ਦੇ ਜੇ ਰਿਟਰਨ ਜੇ ਕੋਈ ਤੈਨੂੰ ਦੁਕਾਨਦਾਰ ਕਹਿ ਰਿਹਾ ਮੈਂ ਗਰੰਟੀ ਦੇ ਰਿਹਾ ਉਹ ਆਪਣੀ ਜੇਬੋਂ ਦੇ ਰਿਹਾ ਕੀ ਕਰ ਰਿਹਾ ਤੈਨੂੰ ਝੂਠ ਕਹਿ ਰਿਹਾ ਉਹ ਮੈਨੂੰ ਨਹੀਂ ਪਤਾ ਬਟ ਉਹਦੀ ਵਾਰੰਟੀ ਨਹੀਂ ਹੈ ਤਾਂ ਮੈਂ ਹਮੇਸ਼ਾ ਉਹ ਕਰਨਾ ਜਿਹੜਾ ਮੈਂ ਬਲੈਕ ਐਂਡ ਵਾਈਟ 'ਚ ਦੇ ਸਕਦਾ ਜੇ ਮੈਂ ਲਿਖਿਤ ਦੇ ਸਕਦਾ ਮੈਂ ਕਵਾਂਗਾ ਜੇ ਮੈਂ ਨਹੀਂ ਦੇ ਸਕਦਾ ਹੱਥ ਜੋੜਦਾ ਇਹ ਵੀ ਗੱਲ ਹੈ ਇਸ ਕਰਕੇ ਬਈ ਇਹ ਫਰਕ ਹੁੰਦਾ ਅਲੋਏ ਵੀਲ ਜਿਹੜੇ ਨੇ ਹੋਰ ਸਿਸਟਮ ਟਾਇਰਾਂ ਦੇ ਵਿੱਚ ਵੀ ਬਹੁਤ ਸਾਰੇ ਆ ਜਾਂਦਾ ਵਾ ਸਿਸਟਮ ਕਿਸੇ ਕੋਲੇ ਗ੍ਰੇਵ ਦੇ ਪਏ ਹੋਣਗੇ ਕਿਸੇ ਕੋਲੇ ਓਰੀਜਨਲ ਨੇ ਓਰੀਜਨਲ ਜਿਹੜਾ ਉਹਦਾ ਰੇਟ ਪਰ ਸਾਰੇ ਬੰਨੇ ਸੇਮ ਹੋਣਾ ਉਹ 'ਚ ਥੋੜ੍ਹਾ ਬਹੁਤਾ ਫਰਕ ਹੁੰਦਾ ਚਲੋ ਹਰੇਕ ਦੇ ਆਪਣੇ ਉਹਨੇ ਮਾਰਜਨ ਹੁੰਦੇ ਆ ਅਤੇ ਉਹ ਤੁਹਾਨੂੰ ਪਤਾ ਹੀ ਹੈ ਅਤੇ ਬਾਕੀ ਹਾਂ ਉਹ ਗ੍ਰੇਵ ਦਾ ਓਰੀਜਨਲ ਕਹਿ ਕੇ ਵੇਚੀ ਜਾਵੇ ਤੁਹਾਨੂੰ ਨਹੀਂ ਪਤਾ ਉਹ 'ਚ ਅਸੀਂ ਕੁਛ ਕਰ ਨਹੀਂ ਸਕਦੇ ਉਹ 'ਚ ਮੈਂ ਵੀ ਸੌਰੀ ਹਾਂ ਅਤੇ ਇਸ ਕਰਕੇ ਉਹ ਵੀ ਡਿਟੇਲ ਦਿੱਤੀ ਹੋਈ ਆ ਆਲਰੇਡੀ ਕਿ ਉਹ ਕੀ ਫਰਕ ਹੁੰਦਾ ਪੁਰਾਣੇ ਵਲੋਗਸ ਦੇ ਵਿੱਚ ਅਤੇ ਚਲੋ ਅੱਜ ਅਸੀਂ ਉੱਥੇ ਨਹੀਂ ਗੱਲ ਕਰਦੇ ਮੇਨ ਥੋੜ੍ਹਾ ਕਲੀਅਰ ਕਰਨ ਦਾ ਹੀ ਸੀਗਾ ਅਤੇ ਅਗਲੇ ਬੰਨੇ ਗੱਲ ਆ ਜੇ ਹੁਣ ਇਹ ਸਕੋਰਪੀਓ ਦਾ ਜਿਹੜਾ ਅਲੋਏ ਵੀਲ ਜਿਹੜਾ ਆਪਾਂ 20 ਇੰਚ ਪਾਏ ਹੋਏ ਹੈ ਨਾ ਇੱਕ ਅੰਦਾਜ਼ਾ ਕੋਸਟ ਵੀ ਕਿੰਨਾ ਖਰਚਾ ਆ ਗਿਆ ਸਕੋਰਪੀਓ ਕਿਉਂਕਿ ਇਹ ਟੌਪ ਮਾਡਲ ਸੀਗਾ ਇਹਦਾ ਮੋਟਾ ਮੋਟਾ ਖਰਚ
ਆਈ ਥਿੰਕ ਮੋਟਾ ਮੋਟਾ ਕੋਈ 2.5 ਲੱਖ 3 ਲੱਖ ਦੇ ਕਰੀਬ ਖਰਚਾ ਆਇਆ ਸੀਗਾ ਮੋਡੀਫਿਕੇਸ਼ਨ ਦਾ ਖਰਚਾ ਥੋੜਾ ਜ਼ਿਆਦਾ ਆ ਜਾਂਦਾ ਬਟ ਇਹ ਵਨ ਆਫ ਇਟਸ ਕਾਈਂਡ ਹੈ ਇਹ ਦੁਬਾਰਾ ਮੈਨੂੰ ਪਤਾ ਬਹੁਤ ਰੇਅਰ ਹੀ ਹੋਣਾ ਗਾ ਚੀਜ਼ਾਂ ਨੇ ਇਸ ਕਰਕੇ ਇਹ ਸਿਸਟਮ ਹੈ ਤੇ ਨਾਰਮਲੀ ਹੋਰ ਤੁਹਾਨੂੰ ਮੋਟੇ ਮੋਟੇ ਕਲੀਅਰ ਕਰ ਦਾਂਗੇ ਥਾਰ ਅੱਜ ਕੱਲ ਚੱਲ ਰਹੀ ਉਹ ਵੀ ਟ੍ਰੈਂਡਿੰਗ ਚ ਅਜੇ ਤੱਕ ਟ੍ਰੈਂਡਿੰਗ ਚ ਉਹ ਤਾਂ ਕਿੰਨੇ ਦੇ ਚੇਂਜ ਹੋ ਜਾਂਦੇ ਆ ਨਾਰਮਲ 18 ਇੰਚ ਹੀ ਆਉਂਦਾ ਉਹਨੂੰ 18 ਆਂਦਾ 18 ਚੇਂਜ ਕਰਕੇ ਜੇ 20 ਇੰਚ ਪਾਣੇ ਲੱਖ ਤੋਂ 1.5 ਲੱਖ ਦਾ ਖਰਚਾ ਆ ਜਾਂਦਾ 22 ਇੰਚ ਪਾਣੇ 1.25 ਲੱਖ ਤੋਂ ਪੌਣੇ 2 ਲੱਖ 2 ਲੱਖ ਤੱਕ ਚੱਲ ਉਹ ਆ ਜਾਂਦਾ ਬਾਕੀ ਬਈ ਅੰਦਾਜ਼ੇ ਜੇ ਨੇ ਤੁਸੀਂ ਆਣ ਕੇ ਇੱਥੇ ਕਰ ਸਕਦੇ ਹੋ ਤੁਹਾਨੂੰ ਇੱਥੇ ਲੇਟੈਸਟ ਚੀਜ਼ਾਂ ਮਿਲਣਗੀਆਂ ਸਾਰੀਆਂ ਜਿਹੜੀਆਂ ਅਪਡੇਟਡ ਇਸ ਟਾਈਮ ਹੈਗੀਆਂ ਤੇ ਵਿਦ ਗਾਈਡੈਂਸ ਮਿਲੂਗੀ ਜਸਟ ਇਹ ਨਹੀਂ ਪਿਛੋਛੇ ਵਾਸਤੇ ਜਾਂ ਪ੍ਰਾਈਸ ਘੱਟ ਕਰਨ ਵਾਸਤੇ ਤੁਹਾਨੂੰ ਦੂਜੇ ਟਾਇਰ ਪਾ ਦੇਣਗੇ ਇਦਾਂ ਦਾ ਕੁਝ ਨਹੀਂ ਹੋਣਾ ਇਹ ਤੁਹਾਨੂੰ ਕਲੀਅਰ ਕਰਕੇ ਪਾਉਣਗੇ ਤੇ ਥੈਂਕ ਯੂ ਸੋ ਮਚ ਰਣ ਬਾਈ ਬਹੁਤ ਵਧੀਆ ਲੱਗਿਆ ਤੇ ਹਾਂ ਤੇ ਇਸ ਕਰਕੇ ਚਲੋ ਇਦਾਂ ਦੇ ਕੰਮ ਹੋਰ ਕਰਦੇ ਰਹੋ ਅਸੀਂ ਵੀਵਰਸ ਨੂੰ ਦਿਖਾਉਂਦੇ ਰਹਾਂਗੇ ਤੇ ਕਿਸੇ ਦੀ ਕੋਈ ਇਨਕੁਆਇਰੀ ਜਾਂ ਡਿਟੇਲ ਹੋਵੇ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ ਨੰਬਰ ਵੀ ਚੱਲ ਰਿਹਾ ਬਾਕੀ ਜ਼ਿਆਦਾ ਅਪਡੇਟ ਵਾਸਤੇ ਤੁਸੀਂ ਇਹਨਾਂ ਨੂੰ ਇੰਸਟਾਗ੍ਰਾਮ ਤੇ ਇਹਨਾਂ ਦੇ ਫੋਲੋ ਕਰ ਲਿਓ ਉੱਥੇ ਡੇਲੀ ਅਪਡੇਟ ਹੁੰਦਾ ਕਿਹੜੀ ਨਵੀਂ ਗੱਡੀ ਆਈ ਆ ਉਹਦੇ ਲਈ ਕਿਹੜੇ ਅਲੋਇਜ਼ ਨੇ ਤੇ ਇਹ ਚੀਜ਼ ਦੀ ਮੈਂ ਵੀ ਸ਼ਿਓਰਟੀ ਦਿੰਦਾ ਕਿ ਜਦੋਂ ਗੱਡੀ ਲਾਂਚ ਹੁੰਦੀ ਆ ਉਹਦੇ ਅਲੋਇਜ਼ ਇਹਨਾਂ ਕੋਲੇ ਅਵੇਲੇਬਲ ਹੁੰਦੇ ਆ ਤੁਸੀਂ ਵਿੱਚ ਚਕਾ ਸਕਦੇ ਹੋ ਦੂਰ ਨੇੜੇ ਵਾਲੇ ਵੀਰ ਭਰਾ ਵੀ ਬਹੁਤ ਆਉਂਦੇ ਆ ਉਹ ਫੋਨ ਕਰਕੇ ਆਉਣ ਸੰਡੇ ਵੀ ਅਵੇਲੇਬਲ ਹੁੰਦੇ ਆ ਆਪਾਂ ਇਹ ਦੇਖਣਾ 10 ਤੋਂ 4 ਭਾਜੀ ਅਵੇਲੇਬਲ ਹੁੰਦੇ ਆ ਓਨਲੀ ਵਿਦ ਅਪਾਇੰਟਮੈਂਟਸ ਸੈਟਰਡੇ ਨੂੰ ਅਪਾਇੰਟਮੈਂਟ ਬੁੱਕ ਕਰ ਦਿਓ ਉਹਦਾ ਕੰਸਰਨ ਸਿਰਫ ਇੰਨਾ ਹੁੰਦਾ ਕਿ ਸੈਟਰਡੇ ਸੰਡੇ ਨੂੰ ਰਸ਼ ਜ਼ਿਆਦਾ ਪੈ ਜਾਂਦਾ ਕਈ ਵਾਰ ਤੇ ਮੈਂ ਸਿਰਫ ਲਿਮਿਟਿਡ ਕਸਟਮਰਸ ਬੁਲਾਣਾ ਜਿਨ੍ਹਾਂ ਦੀ ਗੱਡੀ ਫਿੱਟ ਕਰਾਂ ਟਾਈਮ ਨਾ ਜ਼ਿਆਦਾ ਟਾਈਮ ਨਾ ਇੱਕ ਬਾਈ ਰਮਨ ਭਾਈ ਐਡਰੈਸ ਦੁਬਾਰਾ ਆਪਣਾ ਰਿਪੀਟ ਕਰ ਦਿਓ ਸ਼ੇਰਪੁਰ ਚੌਂਕ ਭਾਜੀ ਦਿੱਲੀ ਮੇਨ ਹਾਈਵੇ ਤੇ ਅਵੇਲੇਬਲ ਹੈ ਸਾਡਾ ਵੈਲੋਸਿਟੀ ਟਾਇਰਸ ਦਾ ਇੰਸਟਾਗ੍ਰਾਮ ਪੇਜ ਹੈ ਫੇਸਬੁੱਕ ਪੇਜ ਹੈ ਪਲੀਜ਼ ਲਾਈਕ ਤੇ ਸ਼ੇਅਰ ਤੇ ਉਹਨਾਂ ਨੂੰ ਫੋਲੋ ਕਰੋ ਜਿਹੜੀ ਵੀ ਨਵੀਂ ਅਪਡੇਟ ਹੋਏਗੀ ਅਸੀਂ ਉੱਥੇ ਸੇਮ ਡੇ ਅਪਡੇਟ ਕਰ ਦਿੰਦੇ ਰਹਾਂਗੇ ਥੈਂਕ ਯੂ ਸੋ ਮਚ ਬਾਏ ਟੇਕ ਕੇਅਰ